टीवी देख रहे सारे दर्शकों साडे वालों बहुत प्यार दे नाल जय गुरुदेव ते गुड ईवनिंग जी। असी महक पंजाब दे विच आ बैठे हाँ, असी होर थोड़ा देखण वालियां दा सुणन वालियां दा वी सारियां दा स्वागत करदे हाँ महक पंजाब दे विच। ते तुसीं जिन्ने भी भैण भरा घरां दे विच बैठे आ सारे चाह पानी पी रहे होगे, तंदुरुस्त होवोगे। ते होर आपां प्रोग्राम आपां बोलियां घोड़ियां लै के आए हैं, जे किसी ने बोलियां जां घोड़ियां जां सुहाग जां किसी ने कविता पढ़नी होवे उह लै के आ सकदे, जां उदां भी किसी ने गल्लबात कोई भी करनी होवे ते उह आपां गल्लबात एक दूजे नाल शेयर कर सकदे हाँ। ते दूजे जिद्दां दूर तक उह पहुँच जांदी, सारिआं नूं सुण के पता लगदा, किसी की कोई भी प्रॉब्लम होवे तुसीं हर एक गल इत्थे तुसीं कहिंदे हुंदे मीडिया ते आपां कर सकदे हाँ। ते जे कोई बोलियां पाउणियां घोड़ियां सुहाग लैके आना तो वह भी लैके आ सकते हैं। तो बाकी हुण ठंडा हो गया मौसम, तो तुसीं ख्याल रखना अपना सारिया ने। तो हुण दिनों दिन ठंड आई जानी आ, तो बस कंबल कुंबल लैके हीट ला के घर च सियाने जिन्ने साडियां आंटियां अंकल जिहड़े सियाने आ उन्हां दी सेहत का ख्याल रखो, तो अपनी अपन सेहतां का तो बड़े हिसाब नाल रहना, तो अपने बच्चों के नाल हसते खेडते इदां ही रहो, तो असीं इदां तुहाडे नाल गल्लां बातां करते रहिए। तो हुण तुसीं बुला लो जी पहला जय गुरुदेव। हाँ जी दोस्तों, आप सब नू जय गुरुदेव जी जी, ते सत श्री अकाल ते गुड ईवनिंग। अज 26 सितंबर 2022 दिन सोमवार, ते शाम दे 6 बज चुके यूके दे हिसाब नाल, ते मौसम भी अज ठंडा हो गया जी, काफ़ी ठंडा हो गया, ते होर ठंडा होण दीआं उम्मीदां हैगीआं। अज्ज दा प्रोग्राम तुहाडे लई एकांशी टीवी माध्यम तो बलबीर सिंह राय और राणी राय साहिबां दे नाल पेश कीता जाऊगा। उम्मीद करते हैं कि अपनियां गल्लां बातां एक दूजे नाल गौण पाणी वधिया होऊगा जी। मौसम ठंडा होण करके ये ना हो वी आपां ठंडे हो जाइए, आपां सेंटरशीट भी चैक कर लईए ते चला के भी देख लईए, जे कोई प्रॉब्लम हैगी तां कढ लईए। नैक्सट वीक तो हुण शुरू ही आ, तकरीबन इस वीक तो शुरू आ ठंड होण जी, तो जरूर चैक कर लैना चाहिए, ला के देख लैनी चाहिए आ भी कि प्रॉब्लम तो नहीं कोई हैगी जी, ता कि फिर मौके सिर रिपेयर हो जाए। तो दूजी गल फिर हुण जे ठंड आ गई फिर पिंडियां का भी मौसम आ गया, पिंडियां साढ़े दूजी बार बन पिंडियां तो बनदियां रहिंदियां जी, फिर पिंडियां भी बना लो हुण, तो खाण का कर लो इंतजाम, वधिया रहोगे। तो साढ़े कोल दो गल्लां बातां हैगियां सी, एक तां पहली गल इह सी वी तुसीं सानूं दो तीन जगह लैके गए जी, तुहाडी कार विच असीं सफ़र कीता जी, तो उह तुहाडा जिहड़ा करजा असीं देणा तुहाडे 20-25 पाउंड जिहड़े पेट्रोल दे ना उह तुहानूं असीं देणे आ, तो उह करजा तुहाडा अज असीं ला ही देणा, तो देखी जो अज जेब हल्की कर लैनी आ, तो पेट्रोल दे तुहाडे पैसे तुहानूं वापस कर देणे आ, तो धन्नवाद करांगे तुहाडा भी तुसीं सानूं लैके जांदे आ। तो एक होर गल बई, अपने कोल जिहड़े पैसे आए सी ना उह आपां इत्थे पहुँचा दित्ते सी, हाँ जी, तो जिन्हां भी भैणां भरावां दे साडे कोल माया आई सी उह इत्थे पहुँचा दित्ती आ, ते उहनां दीआं रसीदां साडे कोल हन, ते जिन्हां दे फोन नंबर आ उह असीं फोन नंबर दे उत्ते पोस्ट कर देणियां, ते तुसीं उदां भी जे किते मिलदे गिलदे आपां मिले तां भी पहुँचा सकदे आ, ते नहीं तां असीं पोस्ट फोन दे थ्रू फोटो भेज देवांगे उहनां दे जी। उन्हां विच जिहड़ी सीगे त्रिलोक चंद एंड फैमिली, इन्हां दे 50 पाउंड सी, तां मिडलैंड टेंट हार दे 300, ते गुप्त सेवा जिहड़ी उह 500 पाउंड सी जी, ते बलबीर सिंह राय वल्लों भी 50 पाउंड सी फैमिली साडी वल्लों, ते इह तकरीबन असीं दे दित्ता सी इत्थे 900 पाउंड हैं जी जी। सो उम्मीद करदे हां भई इह भी चंगे थैं किते जाऊगा जी, जिहड़े तंग लोक सी उहनां दे लई इह सीगा भी उत्थे जिहड़ा प्रोटेस्ट हो रहा सीगा इंडिया दे विच जी, मजदूरां दे बारे जी, ते उहनां दे उह रोटी पाणी दे विच कोई हिस्सा पाऊगा, ते उह चलो उत्थे तंगी सीगी हैना, ते हुण तां मीह पाणी भी बहुत विचारियां दे हो गया उत्थे, ते अज आपां तुहाडे व्याहां दीआं गल्लां करांगे हां जी, ते जिहड़ा तुसीं टॉपिक रख्या उहदीआं गल्लां करांगे, ते जे विच कोई गल्लबात होई तां आपां उह थोड़ी बहुत कर लवांगे, नहीं तां आपां सारे भैणां भरावां नूं कहोंगे भी अज तुसीं हैना गा लिओ रज के, असीं टॉपिक नहीं रखना हाँ जी
चलो मैं लगता कॉल भी आती सी तो आप शुरू कर दें इतों टॉपिक भी असं यही बस टॉपिक नहीं है जिदा उदा ही साडा जिदा ब्याह दे नाल गल्लां बातां जिहड़ियां जुड़ियां हुंदियां उ आप कर दियां हुंदियां असं जिदा भैन भरावों तो पुछना चाहते हैं कि जदों सवेर नूं बरात आउंदी आ ते उदों साडियां भैणां सवेरे ही जदों पहलां घर च आउंदे उदों कीहड़ा गीत गाउंदियां हुंदियां वो दसना तुसी आके गीत गा के दसना भी केड़ा गीत गाई दा जदों जनेत सवेरे सवेरे घर च पहुँचती आ तां केड़ा गीत गाउंदे हुंदे सी इंडिया च भी इत्थे भी तां तुसी ओह जरूर शेयर करना सारयां दे नाल किसी ने पुछा सीगा भी जदों बरात आउंदी उदों पहलां पहलां केड़ा गीत गाई दा वो सानूं जरूर दसना जी ते बाकी असीं जांदे कॉल वाल जी हैलो जी हैलो जी हैलो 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 हां जी सत श्री अकाल जी हैलो कार विच सैर कराई सी दो तीन जगह तो वीर मेरे मैं तैनू 50 पाउंड दा तेल पा दूंगा ठीक है जी वो भी जमा कर लवांगे वो भी मुक जाने आपां एस वी के घूमना बहुत आ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਡੋਂ ਬੜੀ ਭਰਾਵਾਂ ਨੇ ਕਹਿੰਦੇ ਭਰਾਵਾਂ ਤੋਂ ਵੱਧ ਕਿਹੜੀ ਹੁੰਦੀ ਹੈ ਚੀਜ਼ ਠੀਕ ਹੈ ਜੀ ਹਾਂਜੀ ਬਹੁਤ ਵਧੀਆ ਥੋੜੇ ਕਿਉਂ ਮੇਰਾ ਥੋੜੇ ਗਲਾ ਫੜ ਹੋਇਆ ਜਿੱਦਾਂ ਮੰਨ ਲਓ ਠੰਡ ਨਾ ਇਸ ਕਰਕੇ ਥੋੜੀ ਆਵਾਜ਼ ਇਦਾਂ ਆਉਂਦੀ ਆ ਠੀਕ ਹੈ ਕੋਈ ਨਹੀਂ ਰਾਜ ਸਾਹਿਬ ਠੀਕ ਹੈ ਸਰ ਨਹੀਂ ਭਾਜੀ ਤੁਸੀਂ ਤਾਂ ਗ੍ਰੇਟ ਹੋ ਹਾਂਜੀ ਠੀਕ ਹੈ ਠੀਕ ਹੈ ਤੁਸੀਂ ਸੁਣਾਓ ਕੀ ਹਾਲ ਹੈ ਗਲਾ ਦੁਖਦਾ ਠੰਡ ਦੇ ਨਾਲ ਹਾਂਜੀ ਠੰਡ ਦੇ ਨਾਲ ਹੀ ਹੋਇਆ ਕੋਈ ਦਵਾਈ ਦੱਸੋ ਦਵਾਈ ਦੱਸਣ ਲੱਗੀਆਂ ਹਨਾ ਤੁਸੀਂ ਸੌਂਡ ਦਾ ਜਿਹੜਾ ਪਾਊਡਰ ਹੁੰਦਾ ਜਿੰਜਰ ਪਾਊਡਰ ਹਾਂਜੀ ਉਹ ਲੈ ਲੈਣਾ ਇੱਕ ਚਮਚਾ ਤੇ ਅੱਧਾ ਚਮਚਾ ਲੈ ਲੈਣਾ ਸ਼ੂਗਰ ਦਾ ਤੇ ਉਹ ਮਿਕਸ ਕਰਕੇ ਤਾਂ ਉਹਨੂੰ ਖਾ ਲਿਓ ਬਾਅਦ ਚ ਗਰਮ ਪਾਣੀ ਪੀ ਲਿਓ ਹੁਣੇ ਗਲ ਹਟ ਜਾਊ ਉਹ ਸ਼ੂਗਰ ਤੋਂ ਪਹਿਲਾਂ ਹੀ ਡਰਦੇ ਆਪਾਂ ਆਪਾਂ ਤਾਂ ਸਿੱਧੇ ਮਾਰਦੇ ਚਮਚਾ ਸੌਂਡ ਦਾ ਉਹ ਫਿਰ ਉਹ ਉਦਾਂ ਹੀ ਪੀ ਲਓ ਫਿਰ ਤੁਸੀਂ ਖਾ ਸਕਦੇ ਹੋ ਕਈ ਤਾਂ ਨਹੀਂ ਖਾਂਦੇ ਨਾ ਹਾਂਜੀ ਨਹੀਂ ਨਹੀਂ ਉਹ ਵਧੀਆ ਉਹ ਤਾਂ ਤੁਹਾਡੇ ਜੋੜਾਂ ਨੇ ਵੀ ਤਾਂ ਤੁਹਾਡੇ ਕਮਰ ਦੁਖਦੀ ਆ ਕੁਝ ਵੀ ਹੋਵੇ ਨਾ ਹਾਂਜੀ ਹਾਂਜੀ ਉਹ ਤਾਂ ਬਹੁਤ ਬੈਸਟ ਹੈ ਰਾਜ ਸਾਹਿਬ ਦੇਖ ਲਓ ਗਾਣਿਆਂ ਦੇ ਨਾਲ ਨਾਲ ਦਵਾਈਆਂ ਦਾ ਵੀ ਚੱਲ ਪਿਆ ਕੰਮ ਇਹ ਵੀ ਅਸੀਂ ਹੁਣ ਕਰਿਆ ਕਰਾਂਗੇ ਨਾਲ ਘਰੇਲੂ ਨੁਸਖੇ ਮੈਂ ਕਿਹਾ ਬੈਠ ਬਣ ਗਿਆ ਐ ਟੂ ਬੈਠ ਹਾਂਜੀ ਫ੍ਰੀ ਵਿੱਚ ਆ ਸਾਰਾ ਕੁਝ ਸਾਰਾ ਸਹੀ ਗੱਲ ਸਾਰਾ ਫ੍ਰੀ ਵਿੱਚ ਮਿਲ ਰਿਹਾ ਦਵਾਈਆਂ ਫ੍ਰੀ 'ਚ ਚੱਲ ਪਈਆਂ ਹੋਰ ਕੀ ਚਲੋ ਵਧੀਆ ਆ ਉਹ ਲੋਕ ਸੇਵਾ ਲੋਕ ਸੇਵਾ ਹੋ ਜਾਂਦੀ ਹੈ ਨਾ ਹਾਂਜੀ ਹਾਂਜੀ बहुत वधिया मैनूं तां बहुत चंगा लगा ते तुसीं उदों वी जदों तुसीं अनाउंस कीता ना मौजूदा वास्ते मैं 20 पाउंड उदों देते सी हांजी तुहाडे वी हांजी कोई भी गल होवे ना ਠੀਕ ਹੈ ਕਿਦਾਂ ਵਿਆਹ ਦਾ ਗਾਣਾ ਗਾ ਦਿਓ ਇੱਕ ਹੁਣ ਬੇ ਹੁਣ ਇਦਾਂ ਰਹਿ ਗਿਆ ਨਾ ਵੀਰ ਮੇਰੇ ਕੋਲ ਜੜਿਆ ਮੈਂ ਸੁਣ ਕੇ ਕਹਿਦਾ ਨਾ ਠੀਕ ਹੈ ਨਹੀਂ ਨਹੀਂ ਥੈਂਕ ਯੂ ਤੁਹਾਡਾ ਮੈਂ ਫਿਰ ਨੈਕਸਟ ਟਾਈਮ ਫਿਰ ਕਰਾਂਗੇ ਤੇ ਠੀਕ ਹੈ ਜੀ ਥੈਂਕ ਯੂ ਹੁਣ ਤਾਂ ਗਲੇ ਉਦਾਂ ਸੁੱਕਾ ਪਿਆ ਜਿੱਦਾਂ ਖਰਾਬ ਜਿਹਾ ਹੋਇਆ ਠੀਕ ਹੈ ਥੈਂਕ ਯੂ ਜੀ ਥੈਂਕ ਯੂ ਰਾਜ ਜੀ ਠੀਕ ਹੈ ਜੀ ਹਾਂਜੀ ਹਾਂਜੀ ਧੰਨਵਾਦ ਰਾਜ ਸਾਹਿਬ ਰਾਜ ਜੀ ਰਾਜ ਸ਼ੋਕਰ ਸਾਹਿਬ ਹਾਂਜੀ ਹਾਂਜੀ ਸ਼ੋਕਰ ਸਾਹਿਬ ਸੀਗੇ ਜੀ ਜੀ ਹਾਂਜੀ ਵਧੀਆ ਗੱਲਾਂ ਕਰਦੇ ਆ ਜੀ ਹਾਂਜੀ ਮਦਦ ਵੀ ਕਰਦੇ ਰਹਿੰਦੇ ਆ ਹਾਂਜੀ ਹਾਂਜੀ ਮਦਦ ਕਰਦੇ ਆ ਤਾਂ ਫਿਰ ਮਦਦ ਦੀ ਤਾਂ ਚਲੋ ਹੁੰਦੀ ਹੈ ਗੱਲ ਵਿੱਚ ਕਰਨੀ ਆ ਗੱਲਬਾਤ ਪਰ ਜਿਹੜੀ ਗੱਲਬਾਤ ਤੁਹਾਡੇ ਨਾਲ ਹੁੰਦੀ ਸੀ ਤਾਂ ਉਹ ਹੋਰ ਸੋਹਣੀ ਲੱਗਦੀ ਜੀ ਹੁਣ ਜਾਂਦੇ ਕੋਲ ਵਾਲ ਆਪਾਂ ਹੈਲੋ ਜੀ ਹੈਲੋ ਜੀ ਰਾਜ ਜੀ ਤੁਹਾਨੂੰ ਦੋਨਾਂ ਨੂੰ ਮੇਰੀ ਮਦਨ ਵੇਜ ਰੁਟਕੀ ਖਾਸ ਵਾਲੇ ਲਿਸਟਰ ਤੋਂ ਜੀ ਜੈ ਗੁਰੂ ਦੇਵ ਸਤਿ ਸ੍ਰੀ ਅਕਾਲ ਜੀ ਮਦਨ ਵੇਜ ਸਾਹਿਬ
ਸਿਸਟਰ ਵਾਲੇ ਕੀ ਹਾਲ ਆ? ਵਧੀਆ, ਬਾਬੇ ਦੀ ਮਿਹਰ ਆ ਹਜੇ ਤੱਕ। ਮਿਹਰਾਂ ਹੀ ਚਾਹੀਦੀਆਂ ਬਾਬੇ ਦੀਆਂ। ਬਾਬੇ ਦੀ ਮਿਹਰ ਆ ਮੇਰੇ। ਬਾਬੇ ਦੀ ਮਿਹਰ ਹੋਊਗੀ ਤਾਂ ਤਦੇ ਕਾਲ ਆਊਗੀ। ਹਾਂਜੀ ਹਾਂਜੀ ਹਾਂਜੀ, ਉਦਾਂ ਨਹੀਂ ਕਾਲ ਆਉਂਦੀ। ਅੱਜ ਕੱਲ ਅੱਜ ਮੈਂ ਨਵੀਂ ਸਮਾਨ ਲੱਗਾ। ਹਾਂਜੀ, ਕਹਿੰਦੇ ਘਰ ਘਰ ਪੁੱਜਦੀ ਹੈ ਭੰਗ ਦੀ। ਅੱਜ ਕੱਲ ਦੇਖ ਲਓ ਜੀ, ਘਰ ਘਰ ਪੁੱਜਦੀ। ਭੰਗ ਦਾ ਮਤਲਬ ਇਹ ਨਹੀਂ ਹੈਗਾ ਭੰਗੇ ਭੁਣਦੀ ਆ, ਮਤਲਬ ਘਰ 'ਚ ਲੜਾਈ ਝਗੜੇ ਸੌ ਜਿੱਦਾਂ ਦੇ, ਮਤਲਬ ਕਈ ਲੜਾਈ ਝਗੜੇ ਭੈਣ ਭਾਈ ਨਹੀਂ ਬੋਲਦੇ ਉਹਨਾਂ ਬਾਰੇ ਆ। ਦੇਖਿਓ ਕਿਤੇ ਲੜਾਈਆਂ ਝਗੜਿਆਂ ਦੀ ਗੱਲਾਂ ਕਰਕੇ ਕਿਤੇ ਵਿਆਹ ਨਾ ਲੋਕਾਂ ਦੇ ਕੰਨ ਉਠਾ ਦਿਓ। ਨਹੀਂ ਨਹੀਂ ਨਹੀਂ, ਇੱਦਾਂ ਨਹੀਂ, ਮੈਂ ਸੱਚਾਈ ਬਾਰੇ ਬੋਲ ਲਿਖਦਾ, ਸੱਚਾਈ ਬਾਰੇ ਬੋਲਦਾ, ਹੋਰ ਨਹੀਂ ਮੈਂ ਬੋਲਦਾ, ਸਮਾਜ 'ਚ ਹੋ ਰਿਹਾ ਉਹ ਉਸ ਬਾਰੇ। ਠੀਕ ਹੈ ਜੀ। ਅੱਜ ਕੱਲ ਦੇਖ ਲਓ ਜੀ, ਘਰ ਘਰ ਪੁੱਜਦੀ ਏ ਭੰਗ ਜੀ। ਅੱਜ ਕੱਲ ਦੇਖ ਲਓ ਜੀ, ਘਰ ਘਰ ਪੁੱਜਦੀ ਏ ਭੰਗ ਜੀ। ਕੋਈ ਆਦਮੀ ਸੁਖੀ ਨਹੀਂ, ਸਭ ਅੰਦਰੋਂ ਤੰਗ ਜੀ। ਕੋਈ ਆਦਮੀ ਸੁਖੀ ਨਹੀਂ, ਸਭ ਅੰਦਰੋਂ ਤੰਗ ਜੀ। ਅੱਜ ਕੱਲ ਦੇਖ ਲਓ ਜੀ, ਘਰ ਘਰ ਪੁੱਜਦੀ ਏ ਭੰਗ ਜੀ। ਕਈ ਤਾਂ ਬੱਚਿਆਂ ਤੋਂ ਜ਼ਿਆਦਾ ਤੰਗ ਜੀ, ਕਈ ਤਾਂ ਬੱਚਿਆਂ ਤੋਂ ਜ਼ਿਆਦਾ ਤੰਗ ਜੀ। ਕਈਆਂ ਦਾ ਤੀਵੀਂ ਆਦਮੀ ਦਾ ਇਕੱਠਿਆਂ ਵੀ ਰਹਿੰਦੇ ਆ, ਕੋਈ ਸੰਬੰਧ ਨਹੀਂ। ਅੱਜ ਕੱਲ ਦੇਖ ਲਓ ਜੀ, ਘਰ ਘਰ ਪੁੱਜਦੀ ਏ ਭੰਗ ਜੀ। ਕੋਈ ਆਦਮੀ ਸੁਖੀ ਨਹੀਂ, ਸਭ ਅੰਦਰੋਂ ਤੰਗ ਜੀ। ਕੋਈ ਕੋਈ ਤਾਂ ਕਹਿੰਦਾ ਮੇਰਾ ਬੜਾ ਚੱਲਦਾ ਕਾਰੋਬਾਰ ਏ, ਕਈ ਕਹਿੰਦੇ ਮੇਰਾ ਬੜਾ ਚੱਲਦਾ ਕਾਰੋਬਾਰ ਏ। ਪਤਾ ਜਦ ਲੱਗਦਾ ਲੈ ਕੇ ਮੁੱਕਰ ਜਾਂਦੇ ਉਧਾਰ ਏ, ਪਤਾ ਜਦ ਲੱਗਦਾ ਜਾਂ ਮੁੱਕਰ ਜਾਂਦੇ ਉਧਾਰ ਏ। ਪੱਲੇ ਨਾ ਰਹਿੰਦੀ ਕੌਡੀ, ਆਦਮੀ ਹੋ ਜਾਂਦਾ ਨੰਗ ਜੀ। ਅੱਜ ਕੱਲ ਦੇਖ ਲੋ ਜੀ, ਘਰ ਘਰ ਪੁੱਜਦੀ ਏ ਭੰਗ ਜੀ। ਕੋਈ ਆਦਮੀ ਸੁਖੀ ਨਹੀਂ, ਸਭ ਅੰਦਰੋਂ ਤੰਗ ਜੀ। ਕੋਈ ਤਾਂ ਕਈ ਤਾਂ ਮੌਜਾਂ ਪੈ ਮਾਣਦੇ ਨੇ, ਦੂਸਰਿਆਂ ਦਾ ਹੱਕ ਖਾ ਕੇ ਪਹਿਚਾਣਦੇ ਨੇ, ਲੋਕੀ ਉਹਨਾਂ ਨੂੰ ਦੇਖ ਕੇ ਰਹਿ ਜਾਂਦੇ ਦੰਗ ਜੀ। ਅੱਜ ਕੱਲ ਦੇਖ ਲੋ ਜੀ, ਭੰਗ ਘਰ ਘਰ ਪੁੱਜਦੀ ਏ ਭੰਗ ਜੀ। ਕੋਈ ਆਦਮੀ ਸੁਖੀ ਨਹੀਂ, ਸਭ ਅੰਦਰੋਂ। ਸੱਸ ਬਹੂ ਨਾਲ ਹੀ ਰਹਿਣਾ ਚਾਹੁੰਦੀ, ਸੱਸ ਬਹੂ ਨਾਲ ਹੀ ਰਹਿਣਾ ਚਾਹੁੰਦੀ, ਬਹੂ ਸੱਸ ਨਾਲ ਹੀ ਰਹਿਣਾ ਚਾਹੁੰਦੀ। ਇਹਨਾਂ ਝੰਜੜਾਂ 'ਚ ਆਦਮੀ ਨੂੰ ਹੋ ਜਾਂਦੀ ਖੰਘ ਜੀ। ਅੱਜ ਕੱਲ ਦੇਖ ਲੋ ਜੀ, ਘਰ ਘਰ ਪੁੱਜਦੀ ਏ ਭੰਗ ਜੀ। ਕੋਈ ਆਦਮੀ ਸੁਖੀ ਨਹੀਂ, ਸਭ ਅੰਦਰੋਂ। ਅੱਜ ਕੱਲ ਘੱਟ ਹੀ ਟਿਕਦੀਆਂ ਰਿਸ਼ਤੇਦਾਰੀਆਂ ਜੀ, ਅੱਜ ਕੱਲ ਘੱਟ ਹੀ ਟਿਕਦੀਆਂ ਰਿਸ਼ਤੇਦਾਰੀ। ਕੁੜੀ ਛੱਡ ਦਿੱਤੀ, ਬਹੂ ਘਰੋਂ ਕੱਢ ਦਿੱਤੀ। ਅੱਛਾ ਜੀ, ਇਹਨਾਂ ਕੁੜੀ ਛੱਡ ਦਿੱਤੀ, ਬਹੂ ਘਰ ਕੱਢ ਦਿੱਤੀ, ਬੜਾ ਚ ਅੱਜ ਕੱਲ ਪੈ ਜਾਂਦੇ ਗਮ ਜੀ। ਅੱਜ ਕੱਲ ਦੇਖ ਲੋ ਜੀ, ਘਰ ਘਰ ਪੁੱਜਦੀ ਏ ਭੰਗ ਜੀ। ਜਦੋਂ ਗਮ ਪੈਦਾ ਹੋ ਜਾਂਦਾ ਲੱਗ ਜਾਂਦੀ ਬਿਮਾਰੀ ਜੀ, ਜਦੋਂ ਗਮ ਪੈਦਾ ਹੋ ਜਾਂਦਾ ਲੱਗ ਜਾਂਦੀ ਬਿਮਾਰੀ ਨੀ। ਜੇ ਕੋਈ ਹਾਲ ਪੁੱਛਦਾ ਕਹਿੰਦੇ ਸਾਡੀ ਕਿਸਮਤ ਮਾੜੀ ਜੀ, ਜੇ ਕੋਈ ਹਾਲ ਪੁੱਛਦਾ ਕਹਿੰਦੇ ਸਾਡੀ ਕਿਸਮਤ। ਮਦਨ ਆਦਮੀ ਦੱਸਦਾ ਦਾਦਾ ਲੱਗਦੀ ਸੰਗ ਜੀ। ਅੱਜ ਕੱਲ ਦੇਖ ਲੋ ਜੀ, ਘਰ ਘਰ ਪੁੱਜਦੀ ਏ ਭੰਗ ਜੀ। ਕੋਈ ਆਦਮੀ ਸੁਖੀ ਨੀ, ਸਭ ਕੋਈ ਅੰਦਰੋਂ ਤੰਗ। ਕਈ ਤਾਂ ਮੌਜਾਂ ਪਏ ਮਾਣਦੇ ਨੇ, ਮੀਟ ਸ਼ਰਾਬਾਂ ਪਏ ਖਾਂਦੇ ਨੇ, ਕਈਆਂ ਦੇ ਨਸੀਬਾਂ 'ਚ ਹੁੰਦੀ ਨਾ ਰੋਟੀ ਦਾ ਡੰਗ ਜੀ। ਅੱਜ ਕੱਲ੍ਹ ਦੇਖ ਲਓ ਜੀ, ਘਰ ਘਰ ਪੁੱਜਦੀ ਏ ਭੰਗ ਜੀ। ਕੋਈ ਆਦਮੀ ਸੁਖੀ ਨਹੀਂ, ਸਭ ਅੰਦਰ। ਮਦਨ ਨੂੰ ਸਮਝ ਨਹੀਂ ਆਉਂਦੀ ਦੁਨੀਆਂ ਕਿੱਦਾਂ ਬਣਾਈਏ, ਮਦਨ ਨੂੰ ਸਮਝ ਨਹੀਂ ਆਉਂਦੀ ਦੁਨੀਆਂ ਕਿੱਦਾਂ ਬਣਾਈਏ। ਕਈ ਤਾਂ ਫਿਰਦੇ ਮੋਟਰਾਂ ਕਾਰਾਂ, ਕਈਆਂ ਨੇ ਵਿਚਾਰੇ ਨੇ ਜੁੱਤੀ ਵੀ ਨਹੀਂ ਪਾਈਏ, ਕਈ ਨੇ ਜੁੱਤੀ ਵੀ ਬਣਾਈ। ਇਹਨਾਂ ਨੂੰ ਦੇਖ ਕੇ ਆਦਮੀ ਰਹਿ ਜਾਂਦਾ ਦੰਗ ਜੀ। ਆਦਮੀ ਅੱਜ ਕੱਲ ਦੇਖ ਲੋ ਜੀ, ਇੱਦਾਂ ਹੀ ਇੱਦਾਂ ਹੀ ਘਰ ਪੁੱਜਦੀ ਏ ਭੰਗ ਜੀ। ਕੋਈ ਆਦਮੀ ਸੁਖੀ ਨਹੀਂ, ਸਭ ਅੰਦਰੋਂ ਤੰਗ ਜੀ। ਥੈਂਕ ਯੂ ਜੀ, ਤੁਹਾਡਾ ਬਹੁਤ ਬਹੁਤ ਥੈਂਕ ਯੂ ਜੀ, ਥੈਂਕ ਯੂ, ਬਹੁਤ ਵਧੀਆ ਸੀ ਜੀ, ਬਹੁਤ ਬਹੁਤ ਸ਼ੁਕਰੀਆ। ਬਿਲ ਸਾਹਿਬ, ਪਲੀਜ਼ ਹੋਲਡ ਦਾ ਲਾਈਨ, ਪਲੀਜ਼ ਹੋਲਡ ਦਾ ਲਾਈਨ, ਪਲੀਜ਼ ਹੋਲਡ ਦਾ ਲਾਈਨ ਹੋ ਗਈ ਗੱਲ, ਪਤਾ ਨਹੀਂ ਕੀ ਹੈਗੀ ਆ, ਦੇਖਦੇ ਆ। ਬ੍ਰਿਜੀ, ਮੈਂ ਕਿਹਾ ਆਪਣੀਆਂ ਕਵਿਤਾ ਪੜ੍ਹ ਕੇ ਚੱਲ ਜਾਂਦੇ, ਕਹਿੰਦੇ ਦੇਖਣ ਤੋਂ ਸੁਣਨ ਤੋਂ ਬਗੈਰ ਹੀ, ਜਦੋਂ ਬੁੱਕ ਲਿਖੀ ਵੀ ਨਹੀਂ ਹੈਗੀ ਉੱਦਾਂ ਹੀ ਪੜ੍ਹਦੇ ਆ। ਹਾਂ, ਪੁੱਛਣਾ ਸੀਗਾ ਉਹਨਾਂ ਨੂੰ ਕਿੱਥੇ ਬੈਠ ਕੇ ਲਿਖਦੇ, ਕਿਹੜੇ ਵੇਲੇ ਲਿਖਦੇ, ਇੱਦਾਂ ਦੀਆਂ ਗੱਲਾਂ ਜਿਹੜੀਆਂ ਉਹ ਕਹਿੰਦੇ ਲਿਖਦੇ ਹੀ ਨਹੀਂ, ਇੰਨਾ ਸਾਰਾ ਕੁਛ ਦਿਮਾਗ ਵਿੱਚ ਫਿੱਟ ਕੀਤਾ ਹੈਗਾ, ਕਿੱਦਾਂ ਉੱਤਰ ਦੀਆਂ ਗੱਲਾਂ, ਕਿਹੜੀ ਪ੍ਰੋਬਲਮ ਆਈ ਜਿਹੜਾ ਇੰਨਾ ਕੋਲ ਲਿਖੀ ਜਾਂਦੇ ਆ। ਆਪਾਂ ਕੋਲ ਕੋਲ ਚੱਲਦੇ ਪਹਿਲਾਂ। ਹੈਲੋ ਜੀ। ਹੈਲੋ ਜੀ, ਜੈ ਗੁਰਦੇਵ ਜੀ। ਧੰਨ ਗੁਰਦੇਵ ਜੀ, ਕੌਣ ਭੈਣ ਜੀ ਤੇ ਰਾਏ ਭਾਜੀ, ਜੈ ਜੀ ਆਪ ਜੀ ਨੂੰ ਵੀ। ਹਾਂਜੀ, ਠੀਕ ਹੋ ਤੁਸੀਂ? ਹਾਂਜੀ ਠੀਕ ਹੈ, ਤੁਸੀਂ ਸੁਣਾਓ, ਸਭ ਠੀਕ ਆ? ਠੀਕ ਹੈ ਜੀ। ਜਿਹੜਾ ਤੁਸੀਂ ਟੌਪਿਕ ਰੱਖਿਆ ਉਹ ਕਿਹੜਾ ਆ? ਪਹਿਲਾਂ ਨਾਂ ਦੱਸੋ ਜੀ ਆਪਣਾ। ਮੇਰਾ ਨਾਮ ਜਗੀਰ ਕੌਰ। ਜਗੀਰ ਕੌਰ, ਹਾਂਜੀ। ਇਹ ਪਤਾ ਲੱਗਦਾ ਵੀ ਬੁਲੰਦ ਆਵਾਜ਼ ਹੈਗੀ ਤਾਂ ਜਗੀਰ ਜਗੀਰ ਕੌਰ ਦੀ ਹੋ ਸਕਦੀ ਆ। ਹਾਂਜੀ, ਇਹ ਰੱਖਿਆ ਸੀਗਾ ਵੀ ਜਦੋਂ ਬਰਾਤ ਸਵੇਰ ਨੂੰ ਘਰ ਆਉਂਦੀ ਹੁੰਦੀ ਆ, ਜਿੱਦਾਂ ਕੁੜੀ ਦੇ ਵਿਆਹ 'ਤੇ, ਹਾਂਜੀ, ਅਤੇ ਉਹ ਉਦੋਂ ਜਿੱਦਾਂ ਭੈਣਾਂ ਕਿਹੜਾ ਗਾਣਾ ਗਾਉਂਦੀਆਂ ਹੁੰਦੀਆਂ ਸੀ, ਗੀਤ ਗਾਉਂਦੀਆਂ ਹੁੰਦੀਆਂ ਸੀ ਘਰ 'ਚ, ਉਹ ਜੀ ਮੈਨੂੰ ਥੋੜ੍ਹਾ ਜਿਹਾ ਆਉਂਦਾ, ਸੁਣਾਉਂਦੇ ਹਾਂ ਜੀ, ਸੁਣਾਓ।
ਲੌਂਗਾ ਦੀ ਵਾੜੀ ਕਰੋ ਜਨ ਵੇੜੇ ਨੂੰ ਆਈ, ਲੌਂਗਾ ਦੀ ਵਾੜੀ ਕਰੋ ਜਨ ਵੇੜੇ ਨੂੰ ਆਈ ਜੀ, ਕੁੜਮ ਨੂੰ ਖਬਰ ਕਰੋ ਜੋਰੋ ਦੇਣੀ ਵੀ ਆਈ, ਕੁੜਮ ਨੂੰ ਖਬਰ ਕਰੋ ਜੋਰੋ ਦੇਣੀ ਵੀ ਆਈ ਜੀ, ਲਾੜੇ ਨੂੰ ਖਬਰ ਕਰੋ ਭੈਣਾ ਦੇਣੀ ਵੀ ਆਈ, ਲਾੜੇ ਨੂੰ ਖਬਰ ਕਰੋ ਭੈਣਾ ਦੇਣੀ ਵੀ ਆਈ। ਬਹੁਤ ਵਧੀਆ, ਇੰਨਾ ਕੋਈ ਮੈਨੂੰ ਹਾਂਜੀ ਠੀਕ ਹੈ ਜੀ, ਬਹੁਤ ਵਧੀਆ ਵਧੀਆ ਲੱਗਦਾ ਜਦੋਂ ਗਾਉਂਦੀਆਂ ਹੁੰਦੀਆਂ ਸੀ, ਸੋਹਣਾ ਬਹੁਤ ਲੱਗਦਾ ਸੀ, ਤਾਂ ਜਨੇਤੇ ਸਾਰੇ ਹੱਸਦੇ ਹੁੰਦੇ ਸੀ ਵੀ ਸਾਨੂੰ ਗਾਲਾਂ ਪੈਂਦੀਆਂ। ਹਾਂਜੀ ਇੰਡੀਆ 'ਚ ਜ਼ਿਆਦਾ ਗਾਉਂਦੇ ਹੁੰਦੇ ਸੀ, ਆਪਾਂ ਤਾਂ ਬਹੁਤ ਥੋੜ੍ਹੇ ਇੰਨਾ ਨਹੀਂ ਸਿੱਖੇ ਇੰਡੀਆ ਤੋਂ, ਹਾਂਜੀ ਮਾੜਾ ਮੋਟਾ ਮਗਰ ਬੁੜੀਆਂ ਦੇ ਗਾ ਦੇਈਦਾ ਸੀਗਾ ਹਨਾ। ਹਾਂਜੀ ਹਾਂਜੀ ਇੱਦਾਂ ਹੀ ਆ, ਫਿਰ ਇੱਦਾਂ ਸਿੱਖ ਹੁੰਦਾ ਆਪਾਂ ਹੁਣ ਆਪਣੀਆਂ ਮੰਮੀਆਂ ਤੋਂ ਤਾਈਆਂ ਚਾਚੀਆਂ ਤੋਂ ਸਿੱਖ ਲਈਦਾ ਸੀਗਾ। ਹਾਂਜੀ ਹਾਂਜੀ ਹਾਂਜੀ, ਹੋਰ ਕੀ ਲੈ ਕੇ ਆਏ ਤੁਸੀਂ, ਹੋਰ ਵੀ ਚਾਹੁੰਦੇ ਆ? ਹਾਂਜੀ ਲੈ, ਕੋਈ ਹੈਗਾ ਤਾਂ ਗਾਣਾ, ਕੋਈ ਬੋਲੀ, ਕੋਈ ਘੋੜੀ, ਕੋਈ ਸੁਹਾਗ। ਲਾਡੋ ਪਤਲੀਏ ਨੀ ਪਤੰਗ ਜਈਏ, ਲਾਡੋ ਪਤਲੀਏ ਨੀ ਪਤੰਗ ਜਈਏ, ਬਾਬੇ ਆਪਣੇ ਕੋਲੋਂ ਕੁਛ ਮੰਗ ਲਈਏ, ਬਾਬੇ ਆਪਣੇ ਕੋਲੋਂ ਕੁਛ ਮੰਗ ਲਈਏ, ਬਾਬਾ ਘਰ ਦਿੱਤਾ ਸੋਹਣਾ ਵਰ ਦਿੱਤਾ, ਫੁੱਲ ਹਰਿਆ ਬਾਗਾ ਤੋਂ ਤੋੜ ਕੇ ਜੀ, ਲਾਡ ਪਤਲੀਏ ਨੀ ਪਤੰਗ ਜਈਏ, ਬਾਬਲ ਆਪਣੇ ਕੋਲੋਂ ਕੁਛ ਮੰਗ ਲਈਏ, ਬਾਬਲ ਘਰ ਦਿੱਤਾ ਸੋਹਣਾ ਵਰ ਦਿੱਤਾ, ਫੁੱਲ ਹਰਿਆ ਬਾਗਾਂ ਚੋਂ ਟੋਲ ਕੇ ਜੀ। ਬਸ ਜੀ ਇੰਨਾ ਹੀ, ਬਹੁਤ ਹੋਰ ਵੀ। ਥੈਂਕ ਯੂ ਜੀ, ਥੈਂਕ ਯੂ ਜੀ, ਬਹੁਤ ਵਧੀਆ ਸੀ ਜੀ, ਬਹੁਤ ਵਧੀਆ, ਥੈਂਕ ਯੂ ਤੁਹਾਡਾ, ਬਹੁਤ ਵਧੀਆ ਜੀ। ਜਗੀਰ ਕੌਰ ਜੀ ਥੈਂਕ ਯੂ ਤੁਹਾਡਾ, ਠੀਕ ਠਾਕ ਰਹੋ, ਇੱਦਾਂ ਆਉਂਦੇ ਰਹੋ ਨਾ। ਸੋਹਣੇ ਸੋਹਣਾ ਗਾਇਆ ਜਿੱਦਾਂ ਸੁਹਾਗ, ਕਿੱਦਾਂ ਲੱਗਾ ਤੁਹਾਨੂੰ? ਵਧੀਆ ਸੀ, ਠੀਕ ਸੀ ਹਾਂਜੀ। ਹਾਂ ਬੜੀਆਂ ਪੂਰੀਆਂ ਖਿੱਚ ਕੇ ਸਿੱਕਾਂ ਲਾਈਆਂ ਉਹਨੇ, ਸੋਹਣੀਆਂ ਸੀ ਹਨ ਜੀ। ਜਿੱਦਾਂ ਨਾ ਗਾਉਂਦੇ ਹੁੰਦੇ ਸੀ ਪੰਜਾਬ ਵਿੱਚ ਆਪਾਂ ਜਿੱਦਾਂ ਦੇਖਿਓ ਆ ਛੋਟੇ ਹੁੰਦਿਆਂ ਨੇ, ਅਤੇ ਉੱਦਾਂ ਹੀ ਸੀ ਐਨ ਸਾਰਾ ਕੁਛ। ਹਾਂਜੀ ਉਹ ਫਿਰ ਪਿਕਚਰ ਆ ਜਾਂਦੀ ਸਾਹਮਣੇ ਜੀ, ਕਈ ਤਾਂ ਹੁੰਦਾ ਵੀ ਥੋੜ੍ਹਾ ਜਿਹਾ ਹੌਲੀ ਹੌਲੀ ਜਿਹਾ, ਪੂਰਾ ਸੀ ਐਨ ਸਾਰਾ ਕੁਛ। ਠੀਕ ਹੈ ਜੀ ਹਾਂਜੀ, ਮੈਨੂੰ ਲੱਗਦਾ ਤੁਹਾਡਾ ਦਿਲ ਘਰ ਦਾ ਗਾਉਣ, ਮਾਤਾ ਧੀ ਦਾ ਗਾਉਂਦੀ ਆ। ਮੈਂ ਸੋ ਸੋ ਰੁੱਖ ਪਹਿਲਾ ਮਾਂ ਰੁੱਖ ਤਾਂ ਹਰੇ ਹਰੇ, ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ, ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ। ਇਹ ਸੀਗੀਆਂ ਦੋ ਲਾਈਨਾਂ, ਅਤੇ ਹੁਣ ਮੈਂ ਗਾਉਂਦੀ ਇੱਕ ਹੋਰ ਗੀਤ ਮਾਂ ਧੀ ਦਾ ਆ। ਮਾਏ ਨੀ ਸੁਣ ਮੇਰੀ ਮਾਏ, ਨਾ ਕਰ ਮੇਰੀ ਮੇਰੀ ਨੀ, ਮਾਏ ਨੀ ਸੁਣ ਮੇਰੀ ਮਾਏ, ਨਾ ਕਰ ਮੇਰੀ ਮੇਰੀ ਨੀ, ਇਹ ਦਿਨ ਤੀਆਂ ਚਾਰ ਦਿਹਾੜੇ ਜਿਉਂ ਜੋਗੀ ਦੀ ਫੇਰੀ ਨੀ, ਇਹ ਤੀਆਂ ਦਿਨ ਚਾਰ ਦਿਹਾੜੇ ਜਿਉਂ ਜੋਗੀ ਦੀ ਫੇਰੀ ਨੀ। ਮਾਏ ਨੀ ਸੁਣ ਮੇਰੀ ਮਾਏ, ਦਾਜ ਕਿਹਦੇ ਕੋਲੋਂ ਮੰਗਾ ਨੀ, ਦਾਜ ਕਿਹਦੇ ਕੋਲੋਂ ਮੰਗਾ ਨੀ, ਮਛਲੀ ਦੇ ਥਾਂ ਲੌਂਗ ਹਡਾਵਾਂ, ਚੂੜ ਦੇ ਥਾਂ ਬੰਗਾ ਨੀ, ਚੂੜ ਦੇ ਥਾਂ ਬੰਗਾ ਨੀ। ਮਾਏ ਨੀ ਸੁਣ ਮੇਰੀ ਮਾਏ, ਨੀ ਤੂੰ ਮੈਨੂੰ ਜਾਇਆ ਨੀ, ਨਾ ਤੂੰ ਮੈਨੂੰ ਬੁੱਧ ਮਤ ਦਿੱਤੀ, ਨਾ ਤੂੰ ਕੋਲ ਬਹਾਇਆ ਨੀ। ਮਾਏ ਨੀ ਸੁਣ ਮੇਰੀ ਮਾਏ, ਨਾ ਕਰ ਮੇਰੀ ਮੇਰੀ ਨੀ, ਮਾਏ ਨੀ ਸੁਣ ਮੇਰੀ ਮਾਏ, ਨਾ ਕਰ ਮੇਰੀ ਮੇਰੀ ਨੀ, ਇਹ ਤੀਆਂ ਦਿਨ
चार दिहाड़े ज्यों जोगी दी फेरी नी ए तियां दिन चार दिहाड़े ज्यों जोगी दी फेरी नी इस गा जी मेरा दुख लई ना मावा तियां दी सीगियां वधिया सी ठीक है जी बहुत वधिया सी थैंक यू थोड़ा जे जबाती गाना आ हां जी जज्बाती गाना हुंदा ना इमोशनल जिहा हांजी इह तुहानूं औखा जिहा कर दिंदा जी हांजी इस करके इमोशनल तों बचिया करो जज्बाती तों बचिया करो ठीक है जी इह तुहाडी फिर रूह खराब कर दिंदा हैलो जी हेलो जी जय गुरदेव भैन जी भाजी जय गुरदेव हांजी कौन बोल रहे कौन बोल रहे भैन जी मैं कृष्णा बोल रही हां लंदन तो कृष्णा जी कृष्णा जी स्वागत है थोड़ा बड़े चिरां बाद आए तुसी हां जी हां जी की लेके आए थोड़ा अज रखया ना ते जदों जान जांदी आ हां जी की गांदे हुंदे आ हां जी हां जी हां जी एक ना गांदे हुंदे सी जे तो हुण फनी जिहा लगदा पर गांदे हुंदे सी आपां देख दे चो फेरा साज नमाज नया पिंडा हांजी हांजी ए भी गांदे हुंदे सी फेरा साज नमाज नया पिंडा दे कपड़े मांग ले आए मांग ले आए साज नमाज नया पिंडा दे फिर गाओ हुण देखदे च फेरा साजन माजनिया पिंडा दे देखदे च फेरा साजन माजनिया पिंडा दे जी जी यही हुंदा सी कि जदों पग्गा मंग लिया है साजन माजनिया पिंडा दे पग्गा मंग लिया है साजन माजनिया पिंडा दे जी ते सारा कही जाना ना हां जी हां इस गाने ते बहुत दुलड़ी उड़दी सी बहुत जिदा हम अपा गाने मुश्किल हो जाते टीवी हां जी होर कोई गल घोड़ी सुहाग कोई आंदा तां देखो सुहाग भी सुहाग भी कुछ हुंदे आ ते बोलियां घोड़ियां भी कुछ हुंदियां गोभी की सब्जी भी इको जी होंगी जब बनाते तो बखरा बखरा स्वाद होंगे हाँ जी टेस्ट बखरे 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 घर का बखरा बखरा स्वाद होंगे जी होंगी गोभी की सब्जी है चलो मैं जय गुरुदेव भैन जी ठीक है जी ठीक है जी थैंक यू थैंक यू बहुत वधिया गाया तुसी दस्या के मेनू लगदा बंगड़ साहब दी आवाज लगदी आ ठीक है जी हाँ जी तुसी गल की राय साहब ने बलवीर जी ने कि ठंड हो गई है बाकी मौसम है मौसम बदलना है हाँ जी कुदरत जेडे रंग आ चार रुत्तां जेडियां आउणियां ही आउणियां तैयार रहना चाहिए कुछ कर नहीं सकते
ਕੁਦਰਤ ਦੀਆਂ ਚੌਂ ਰੁੱਤਾਂ ਬਾਰੇ ਆਪਣੀ ਕਵਿਤਾ ਰਾਹੀਂ ਬਿਆਨ ਕਰੂੰਗਾ। ਤੁਹਾਡਾ ਪ੍ਰੋਗਰਾਮ ਜਿਹੜਾ ਵਧੀਆ ਹੁੰਦਾ, ਆਮ ਤੌਰ 'ਤੇ ਤੁਸੀਂ ਸੁਹਾਗਾਂ ਦੇ ਸੁਹਾਗ ਦੇ ਗੀਤ, ਵਿਆਹਾਂ ਦੇ ਗੀਤ ਔਰ ਬੋਲੀਆਂ ਪਾਉਂਦੇ ਆ, ਵੈਰੀ ਗੁੱਡ, ਅੱਛਾ ਲੱਗਦਾ। ਤੁਹਾਡੇ ਕੋਲ ਵੀ ਹੁੰਦਾ ਜੀ ਕਵਿਤਾ ਦੇ ਵਿੱਚ ਸਾਰਾ ਕੁਛ ਹੀ? ਮੇਰੇ ਕੋਲ ਕੋਸ਼ਿਸ਼ ਹੁੰਦੀ ਆ ਕਿ ਹਰ ਇੱਕ ਚੀਜ਼ ਹੋਵੇ। ਸੋ ਆਪਾਂ ਰੁੱਤਾਂ ਬਾਰੇ ਗੱਲ ਕਰਨ ਜਾ ਰਹੇ ਹਾਂ ਜੀ ਜੀ, ਕਿ ਕੁਦਰਤ ਬਖਸ਼ੀਆਂ ਰੁੱਤਾਂ ਚਾਰ, ਇਹ ਚੱਲਦੀਆਂ ਨੇਮ ਅਨੁਸਾਰ ਜੀ। ਚਾਰੇ ਮੌਸਮ ਭਿੰਨ ਭਿੰਨ ਰੰਗਲੇ, ਚੌਹਾਂ ਦੀ ਵੱਖੋ ਵੱਖ ਨਿਹਾਰ। ਕੁਦਰਤ ਬਖਸ਼ੀਆਂ ਰੁੱਤਾਂ ਚਾਰ, ਚੱਲਦੀਆਂ ਨੇਮ ਅਨੁਸਾਰ। ਜੇਕਰ ਪੱਚੜ ਖਿਜਾਬ ਵਰਤਾਉਂਦੀ ਤਾਂ ਮਨਹੂਸ ਖੁਆਉਂਦੀ। ਤੁਹਾਨੂੰ ਪਤਾ ਕਿ ਜਿਸ ਵੇਲੇ ਹਨੇਰਾ ਹੋਣ ਲੱਗ ਪੈਂਦਾ ਤਾਂ ਤੁਸੀਂ ਆਪਣੇ ਆਪ ਨੂੰ ਓਨਾ ਫੀਲ ਗੁੱਡ ਨਹੀਂ ਕਰਦੇ ਜਿੰਨਾ ਕਿ ਜਿੱਦਾਂ ਸੂਰਜ ਚੜਿਆ ਹੁੰਦਾ ਤੇ ਇਨਸਾਨ ਖਿੜਿਆ ਖਿੜਿਆ ਰਹਿੰਦਾ। ਬਿਲਕੁਲ। ਜੇਕਰ ਪੱਚੜ ਖਿਜਾਬ ਵਰਪਾਉਂਦੀ ਤਾਂ ਮਨਹੂਸ ਖਵਾਉਂਦੀ। ਸੋ ਬਸੰਤ ਰੰਗਲੀ ਬਹਾਰ ਲਿਆਉਂਦੀ ਤਾਂ ਮਨ ਨੂੰ ਭਾਉਂਦੀ। ਦੇਖੋ ਨਾ ਕੈਸੀ ਬਾਤ ਹੈ, ਜਿੱਦਾਂ ਕੁਦਰਤ ਆ ਤਾਂ ਰਿਐਕਟ ਕਰਦਾ। ਜੇਕਰ ਪੱਚੜ ਖਿਜਾਬ ਵਰਪਾਉਂਦੀ ਤਾਂ ਮਨਹੂਸ ਖਵਾਉਂਦੀ, ਜੇ ਬਸੰਤ ਰੰਗਲੀ ਬਹਾਰ ਲਿਆਉਂਦੀ ਤਾਂ ਮਨ ਨੂੰ ਭਾਉਂਦੀ। ਚਾਰ ਚੁਫੇਰੇ ਫਿਰ ਖਿੜ ਜਾਂਦਾ ਤੇ ਲੱਗੇ ਹਸੀਨ ਗੁਲਜ਼ਾਰ, ਕਿਉਂਕਿ ਕੁਦਰਤ ਬਖਸ਼ੀਆਂ ਰੁੱਤਾਂ ਚਾਰ ਤੇ ਬਲਦੀਆਂ ਬਦਲਦੀਆਂ ਨੇਮ ਅਨੁਸਾਰ। ਅੱਗੇ ਸੁਣਨਾ ਕਿ ਸਰਦੀ ਆ ਜਿਹੜੀ ਬਾਤ ਆਪਾਂ ਹੁਣ ਕਰ ਰਹੇ ਹਾਂ, ਸਰਦੀ ਸਦਾ ਠੰਡ ਲਿਆਵੇ, ਕਿਹੜਾ ਠੰਡ ਨੂੰ ਚਾਹਵੇ, ਪਰ ਠੰਡੀ ਰੁੱਤੇ ਸਾਗ ਸਰੋਂ ਦਾ ਓੜਕ ਮਨ ਨੂੰ ਭਾਵੇ। ਇੱਕ ਐਸੀ ਬਾਤ ਹੈ ਨਾ, ਹਾਂਜੀ, ਪਰ ਠੰਡੀ ਰੁੱਤੇ ਸਾਗ ਸਰੋਂ ਦਾ ਓੜਕ ਮਨ ਨੂੰ ਭਾਵੇ, ਠੰਡੀ ਰੁੱਤੇ ਹੀ ਲੋਹੜੀ ਆਉਂਦੀ, ਸਗਨਾਂ ਦਾ ਤਿਉਹਾਰ। ਸੋ ਕੁਦਰਤ ਬਖਸ਼ੀਆਂ ਰੁੱਤਾਂ ਚਾਰ, ਚੱਲਦੀਆਂ ਨੇਮ ਅਨੁਸਾਰ। ਗਰਮੀ ਗਰਮੀ ਸਦਾ ਹੀ ਲੋਹਾਂ ਵੰਡਦੀ, ਧਰਤੀ ਧੁੱਪਾਂ ਸਹਿੰਦੀ ਕੰਬਦੀ। ਹਾਂਜੀ, ਤੁਹਾਨੂੰ ਪਤਾ ਜਿਸ ਵੇਲੇ ਇੰਡੀਆ ਵਿੱਚ ਧੁੱਪ ਹੁੰਦੀ ਹੈ ਤੇ ਕਿੱਦਾਂ ਏਦਾਂ ਤੁਸੀਂ ਦੇਖਦੇ ਆ, ਬਿਲਕੁਲ, ਐਨ ਲੋਹਾਂ ਵਗ ਰਹੀਆਂ। ਉਹ ਵੀ ਇੱਕ ਮੌਸਮ ਹੈ। ਧਰਤੀ ਸਦਾ ਸੋਰੀ ਗਰਮੀ ਸਦਾ ਲੋਹਾਂ ਵੰਡਦੀ, ਧਰਤੀ ਧੁੱਪਾਂ ਸਹਿੰਦੀ ਕੰਬਦੀ, ਪੂਰੇ ਦੀਆਂ ਹਵਾਵਾਂ ਸੇਕ ਅਦਾਵਾਂ, ਵਰਦੀ ਅੱਗ ਤੇ ਰੂਹ ਕੰਬਦੀ। ਏਦਾਂ ਹੀ ਹੁੰਦੀ ਜੀ। ਹਾਂ, ਜਦ ਗਈ ਆ ਸਾਵਣ ਤੇ ਮੇਘਲਾ ਆਵੇ ਤੇ ਸ਼ਹਿਬਨ ਲਾਵੇ, ਤੇ ਹੁੰਦੀ ਤਾਂ ਹੀ ਗੁਲਸ਼ਨ ਬਹਾਰ। ਕੁਦਰਤ ਬਖਸ਼ੀਆਂ ਰੁੱਤਾਂ ਚਾਹ, ਇਹ ਚੱਲਦੀਆਂ ਨੇਮ ਅਨੁਸਾਰ। ਇਹਦੀ ਇਸ ਕਵਿਤਾ ਦੀਆਂ ਚੌਥਾ ਕੌਲਮ ਲਿਆ ਲੈਣਾ ਮੇਰੇ ਦੋਸਤੋ, ਕਿ ਹਰ ਮੌਸਮ ਦੀ ਆਪਣੀ ਪਛਾਣ, ਚਾਰੇ ਰੁੱਤਾਂ ਹਨ ਮਹਾਨ। ਸੱਚੀ ਬਾਤ ਹੈ ਨਾ ਜੀ? ਜੀ ਬਿਲਕੁਲ, ਕਿ ਹਰ ਮੌਸਮ ਦੀ ਆਪਣੀ ਪਛਾਣ, ਚਾਰੇ ਰੁੱਤਾਂ ਹੈਨ ਮਹਾਨ। ਗਰਮੀ ਜੇ ਹੈ ਊਰਜਾ ਦੇਣ ਦੀ, ਸਰਦੀ ਵੀ ਨੇਮਤਾਂ ਬਖਸ਼ੇ ਬਣਾਏ ਉੱਚੀ ਸ਼ਾਨ। ਹਾਂਜੀ, ਪਿਆਰਾ ਤਾਂ ਕਾਦਰ ਦਾ ਸ਼ੁਕਰ ਮਨਾਵੇ, ਜਿਹਦੀ ਰਹਿਮਤ ਸਦਕਾ ਵਸਦਾ ਇਹ ਸੰਸਾਰ। ਹਾਂਜੀ, ਹਾਂ, ਉਹਦੀ ਮਿਹਰਬਾਨੀ ਆ, ਸਾਰੀ ਦੁਨੀਆ ਦੇਖੋ ਜੀ ਰਹੀ ਆ, ਕਿਉਂਕਿ ਰੁੱਤਾਂ ਕਰਕੇ ਹੀ ਰੁੱਤਾਂ ਬਦਲਦੀਆਂ ਆ, ਇਹ ਨੈਚੁਰਲ ਗੱਲ ਹੈ। ਸੋ ਪਿਆਰਾ ਕਾਦਰ ਦਾ ਸ਼ੁਕਰ ਮਨਾਵੇ, ਜਿਹਦੀ ਰਹਿਮਤ ਸਦਕਾ ਵਸਦਾ ਹੈ ਇਹ ਸੰਸਾਰ, ਕਿਉਂਕਿ ਕੁਦਰਤ ਬਖਸ਼ੀਆਂ ਰੁੱਤਾਂ ਚਾਰ, ਚੱਲਦੀਆਂ ਨੇਮ ਅਨੁਸਾਰ। ਚਾਰੇ ਹੀ ਮੌਸਮ ਭਿੰਨ ਭਿੰਨ ਰੰਗਲੇ, ਚੌਹਾਂ ਦੀ ਵੱਖੋ ਵੱਖ ਨਿਹਾਰ। ਵੀਰੋ ਭੈਣੋ, ਚੌਹਾਂ ਦੀ ਵੱਖੋ ਵੱਖ ਨਿਹਾਰ। ਬਹੁਤ ਵਧੀਆ, ਥੈਂਕ ਯੂ ਜੋ ਤੁਸੀਂ ਮੈਨੂੰ ਸਮਾਂ ਦਿੱਤਾ, ਬਹੁਤ ਸ਼ੁਕਰੀਆ। ਜੈ ਗੁਰਦੇਵ, ਧੰਨ ਗੁਰਦੇਵ ਜੀ, ਧੰਨ ਗੁਰਦੇਵ ਜੀ ਜੀ, ਥੈਂਕ ਯੂ ਵੀਰ ਜੀ, ਬਹੁਤ ਸੋਹਣਾ ਸੁਣਾ ਕੇ ਗਿਆ ਕਵਿਤਾ। ਹਾਂਜੀ, ਕਵਿਤਾ ਕਾਹਦੀ ਸੀ? ਹਾਂਜੀ, ਬਹੁਤ ਵਧੀਆ ਸੀ, ਚਾਰੇ ਰੁੱਤਾਂ ਜਿਹੜੀਆਂ ਹੁੰਦੀਆਂ ਨਾ ਉਹਨਾਂ ਦੀ ਸੀਗੀ। ਔਰ ਦੇਖੋ ਕਵੀ ਆਪਣੇ ਨਾਂ ਕੀ ਆ, ਕੌਮੀ ਕਵੀ ਹੈਗੇ ਆ ਪਿਆਰਾ ਲਾਲ ਬੰਗੜ ਸਾਹਿਬ, ਔਰ ਵਧੀਆ ਵਧੀਆ ਪ੍ਰੋਗਰਾਮ ਆਪਣੇ ਦੇ ਵਿੱਚ ਵੀ ਕਵਿਤਾਵਾਂ ਪੇਸ਼ ਕਰਦੇ ਆ, ਔਰ ਬਹੁਤ ਸਾਰੇ ਹੋਰ ਰਾਈਟਰ ਵੀ ਜਿਹੜੇ ਹਿੱਸਾ ਲੈਂਦੇ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ, ਅਤੇ ਲਿਖਦੇ ਵੀ ਵਧੀਆ। ਅਤੇ ਇੱਦਾਂ ਹੀ ਆ ਗੱਲ ਵੀ, ਜਦ ਨਾ ਬਸੰਤ ਹੁੰਦੀ ਆ ਉਦੋਂ ਦੇਖ ਲਓ ਵੀ ਕਿੱਦਾਂ ਦੀ ਰੂਹ ਲੋਕਾਂ ਦੀ ਵੀ ਹੋ ਜਾਂਦੀ ਆ, ਅਤੇ ਜਦੋਂ ਪਤਝੜ ਹੁੰਦੀ ਆ, ਜਦੋਂ ਸਾਵਣ ਹੁੰਦਾ ਆ, ਮੀਂਹ ਪੈਂਦਾ, ਅਤੇ ਜਦੋਂ ਲੂ ਵਗਦੀ ਉਹ ਵੀ ਨਹੀਂ ਚੰਗੀ ਲੱਗਦੀ, ਇੰਨੀ ਧੁੱਪ ਜਲ ਪਤਾ ਨਹੀਂ ਲੱਗਦਾ ਕਿੱਥੇ ਬੰਦਾ ਬੈਠੇ, ਅਤੇ ਮੀਂਹ ਦਾ ਜਦੋਂ ਹਨੇਰੀ ਆ ਜਾਂਦੀ ਆ, ਮੀਂਹ ਇੰਨਾ ਪੈ ਜਾਂਦਾ ਵੀ ਆਪਾਂ ਤਾਂ ਉਹ ਤੋਂ ਵੀ ਬੰਦੇ ਤੋਂ ਡਰ ਲੱਗਦਾ ਵੀ ਹਿਸਾਬ ਜਿਹਾ ਨਾ ਸਾਰਾ ਕੁਛ ਹੋਵੇ, ਵੀ ਸੋਹਣਾ ਲੱਗਦਾ, ਕਰ ਤਾਂ ਕੁਛ ਨਹੀਂ ਸਕਦੇ। ਹੈਲੋ ਜੀ ਜੀ, ਜੈ ਗੁਰਦੇਵ ਭਾਜੀ ਹੁਣਾਂ ਨੂੰ ਵੀ, ਤਾਂ ਭੈਣ ਜੀ ਨੂੰ ਵੀ, ਧੰਨ ਗੁਰੂ ਦੇਵ ਜੀ। ਹਾਂਜੀ, ਆਪ ਜੀ ਕੌਣ ਬੋਲ ਰਹੇ ਜੀ? ਜੈ ਵਾਲਮੀਕੀ।
ਕੌਣ ਬੋਲ ਰਿਹਾ ਜੀ? ਅਸੀਂ ਬੈਡਫੋਰਡ ਤੋਂ ਬੋਲ ਰਹੇ ਹਾਂ। ਹਾਂਜੀ ਸਵਾਗਤ ਹੈ ਜੀ। ਨਾਮ ਦੱਸੋਗੇ ਜੀ ਆਪਣਾ? ਸੁਰਿੰਦਰ ਕੌਰ। ਸੁਰਿੰਦਰ ਕੌਰ ਹਾਂਜੀ ਹਾਂਜੀ ਸੁਰਿੰਦਰ ਕੌਰ ਭੈਣ ਜੀ ਕੀ ਹਾਲ ਚਾਲ? ਠੀਕ ਹੈ ਤੁਹਾਡਾ? ਹਾਂਜੀ ਠੀਕ ਹੈ, ਤੁਸੀਂ ਦੱਸੋ, ਤੁਹਾਨੂੰ ਦੇਖ ਕੇ ਹੋਰ ਠੀਕ ਹੋ ਗਿਆ ਜੀ? ਠੀਕ ਹੈ ਜੀ, ਠੀਕ ਆ ਠੀਕ ਆ। ਕੀ ਕਹਿਣਾ ਚਾਹੁੰਦੇ ਭੈਣ ਜੀ? ਅਸੀਂ ਇਹ ਮਾੜਾ ਜਿਹਾ ਗਾਣਾ ਸੁਣਾ ਦਿੰਦੇ ਤੁਹਾਨੂੰ ਵਿਆਹ ਵਜੋਂ ਜਿਹਨੇ। ਆਜੋ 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 ਜੀ ਲੈ। ਮੈਂ ਕਿਹਾ ਕਹਿੰਦੇ ਹੁੰਦੇ ਭੈਣ ਜੀ ਵੀ ਜਦੋਂ ਜਨੇ ਤਾਂ ਆਉਂਦੀ ਹੁੰਦੀ ਕਹਿੰਦੇ ਹੁੰਦੇ ਸਭ ਗੈਸ ਵਜਾ ਦਿਓ ਜੀ ਸਾਜਨੂੰ ਕੌੜਮ ਬੈਟਰੀ ਵਰਗਾ, ਸਭ ਗੈਸ ਵਜਾ ਦਿਓ ਜੀ ਸਾਜਨੂੰ ਕੌੜਮ ਬੈਟਰੀ ਵਰਗਾ, ਸਭ ਮਿਰਚਾਂ ਰਗੜੋ ਜੀ ਸਾਜਨੂੰ ਕੌੜਮ ਕੋਟਣੇ ਵਰਗਾ, ਸਭ ਮਿਰਚਾਂ ਰਗੜੋ ਜੀ ਸਾਜਨੂੰ ਕੌੜਮ ਕੋਟਣੇ ਵਰਗਾ। ਦੇਖ ਲੋ ਕਿੰਨੀਆਂ ਵਧੀਆ ਸੀ ਗੱਲਾਂ। ਹਾਂਜੀ ਇੱਕ ਜਦੋਂ ਫਿਰ ਸੱਸ ਪੁੱਛਦੀ, ਸੱਸ ਪੁੱਛਦੀ ਜੀ ਸੱਸ ਪੁੱਛਦੀ ਜਵਾਈ ਮੇਰਾ ਕਿਹੜਾ, ਸੱਸ ਪੁੱਛਦੀ ਜੀ ਸੱਸ ਪੁੱਛਦੀ ਜਵਾਈ ਮੇਰਾ ਕਿਹੜਾ, ਗੋਟ ਕੰਗਣਾ ਜੀ ਗੋਟ ਕੰਗਣਾ ਮਥੇ ਪੁਰ ਸੇਰਾ, ਗੋਟ ਕੰਗਣਾ ਜੀ ਜਵਾਈ ਹੋਰ ਪਾਸੇ ਫਿਰਦਾ ਹੁੰਦਾ ਪਤਾ ਹੀ ਲੱਗਦਾ ਹੁੰਦਾ, ਜੇ ਖਾਧੇ ਪੀਤੇ ਹੁੰਦੇ ਉਦੋਂ ਤਾਂ ਜ਼ਿਆਦਾ ਕਰਕੇ ਦੁਪਹਿਰ ਦੀ ਰੋਟੀ ਨੂੰ ਤਾਂ ਸਾਰੇ ਬੋਂਦਲੇ ਹੁੰਦੇ ਸੀਗੇ, ਖਤਰਾ ਪੈ ਜਾਂਦਾ ਬਰਾਤੀਆਂ ਤੁਹਾਨੂੰ ਪਤਾ ਹੀ ਹੈ। ਹੁਣ ਪਤਾ ਹੁਣ ਪਤਾ ਨੀ ਕੋਈ ਸੁਧਾਰ ਹੋ ਗਿਆ ਹੋ ਜਾਣਾ। ਕੌਲ ਵਾਲ ਚੱਲ ਰਹੇ ਜੀ। ਹੈਲੋ ਜੀ। ਹੈਲੋ ਜੀ ਜਾਗਰਦੇਵ ਧੰਨ ਗੁਰਦੇਵ ਹਾਂਜੀ ਕਹਿੰਦੇ ਆ। ਹਾਂਜੀ ਜਾਨਜੀਤ ਜੀ ਸਵਾਗਤ ਹੈ ਤੁਹਾਡਾ। ਤੇ ਅੱਜ ਤਾਂ ਕਿਤੇ ਮੌਜਾਂ ਇੰਨੀਆਂ ਲੱਗੀਆਂ ਨਾ, ਹਾਂਜੀ ਇੱਕਦਮ ਦਿਮਾਗ ਵਿੱਚ ਸਾਰਾ ਕੁਛ ਆ ਗਿਆ। ਹਾਂਜੀ ਹਾਂਜੀ ਆ ਜਾਂਦਾ ਪੁਰਾਣਾ ਸਾਰਾ ਕੁਛ ਆ ਗਿਆ, ਨਿੱਕਾ ਮੋਟਾ ਜੋ ਵੀ ਹੁੰਦਾ ਸੀ ਨਾ ਹਾਂਜੀ ਤੇ ਉਹ ਸਾਰੇ ਮੋਰੇ ਆ ਗਏ ਆ। ਆ ਦੋ ਆ ਦੋ ਤਿੰਨ ਫੇਰ ਤਾਂ ਤੁਹਾਨੂੰ ਪਤਾ ਮੇਰੀ ਇਦਾਂ ਦੀ ਆ। ਹਾਂਜੀ ਪਰ ਮੈਂ ਤੁਹਾਨੂੰ ਜੀ ਆਇਆਂ ਨੂੰ ਕਹਿਣਾ ਸੀ ਭੈਣਾ ਭਰਾ ਠੀਕ ਹੈ ਜੀ ਕੋਈ ਠੀਕ ਹੈ ਬਹੁਤ ਵਧੀਆ ਸੀ। ਹਾਂਜੀ ਤੇ ਉੱਥੇ ਨਾ ਜਿਸ ਵਕਤ ਆਪਣੇ ਦੂਜਾ ਵੇਦ ਦਾ ਵਿਆਹ ਨੀ ਕਰਦੇ ਹੁੰਦੇ ਸੀ ਤਾਂ ਉਦੋਂ ਜਦੋਂ ਇਹ ਪੈਸੇ ਬਾਰਦੇ ਹੁੰਦੇ ਸੀ ਤਾਂ ਉਦੋਂ ਵੀ ਬੜਾ ਰੌਲਾ ਪਾਉਂਦੀਆਂ ਹੁੰਦੀਆਂ ਸੀਆਂ ਹਨਾ, ਲਾੜੇ ਨੂੰ ਮਾਰੀ ਅੱਖ ਬਾਪੂ ਬੋਰੀ ਕਰ ਲਾ ਬੱਖ ਸਾਰਾ ਪੈਸੇ ਆ, ਮੈਂ ਮਸਾਂ ਮਸਾਂ ਜੋੜਿਆ ਸੀ ਕਿਸੇ ਨੂੰ ਕੁਛ ਕਹਿ ਦੇਣਾ ਮੈਂ ਆਹ ਕਰਦਾ ਸੀ ਮੈਂ ਉਹ ਕਰਦਾ ਸੀ, ਹਾਸਾ ਤਮਾਸ਼ਾ ਬਹੁਤ ਹੁੰਦਾ ਸੀ, ਇੰਨਾ ਜੋਸ਼ ਕੁੜੀਆਂ ਦਾ ਭੈਣਾਂ ਦਾ ਸਾਰਿਆਂ ਦਾ ਹੁੰਦਾ ਸੀ, ਖੁਸ਼ ਬਹੁਤ ਹੁੰਦੇ ਸੀ। ਤਾਂ ਫੇਰ ਜਦੋਂ ਨਾ ਕੀ ਕਹਿੰਦੇ ਆ ਦੂਸਰਾ ਉਹ ਤਾਂ ਭੈਣ ਕਹਿ ਕੇ ਕਹੀ ਹੈ ਨਾ ਪੱਗਾਂ ਮੰਗ ਲਿਆ ਹੈ, ਦੇਖੋ ਕਿੰਨਾ ਉੱਠਦਾ ਹੁੰਦਾ ਸੀਗਾ। ਹਾਂਜੀ ਹਾਂਜੀ ਤਾਂ ਫੇਰ ਜਦੋਂ ਬਰਾਤ ਨੂੰ ਰੋਟੀ ਖਲਾਉਂਦੇ ਹੁੰਦੇ ਸੀ ਨਾ ਹਾਂਜੀ ਤੇ ਉਦੋਂ ਗਾਉਂਦੀਆਂ ਹੁੰਦੀਆਂ ਸੀ ਕੁੜੀਆਂ ਤੀਵੇਂ ਸਾਰੀਆਂ ਨਾ ਬਨੇਰਿਆਂ ਤੇ ਬੈਠੀਆਂ ਹੁੰਦੀਆਂ ਸੀ ਕੁੜੀਆਂ ਜ਼ਿਆਦਾ ਕਰਕੇ ਕਿ ਵਿਹੜੇ ਚ ਵਿਆਹ ਹੁੰਦੇ ਸੀ, ਵੱਡੇ ਵੱਡੇ ਵਿਹੜੇ ਉਦੋਂ ਹੁੰਦੇ ਸੀ ਜ਼ਿਆਦਾ ਲੰਗਰ ਛਕਾਉਂਦੇ ਹੁੰਦੇ ਸੀ। ਫੇਰ ਕਹਿਣਾ ਤਾਂ ਕੁੜਮੇ ਨੇ ਦਾਲ ਮੰਗ ਲਈ, ਦਾਲ ਮੰਗ ਲਈ ਕੜਛੀ ਬੁੱਲਾਂ ਤੇ ਮਾਰੇ, ਕੁੜਮੇ ਨੇ ਦਾਲ ਮੰਗ ਲਈ ਤੱਤੀ ਕੜਛੀ ਬੁੱਲਾਂ ਤੇ ਮਾਰੇ, ਕੜਛੀ ਨੂੰ ਬੁੱਲ ਟੁੱਕਿਆ ਹੋ ਗਿਆ ਮੁਕੱਦਮਾ ਭਾਰਾ, ਕੜਛੀ ਨੂੰ ਬੁੱਲ ਟੁੱਕਿਆ ਹੋ ਗਿਆ ਮੁਕੱਦਮਾ ਭਾਰਾ, ਕੌੜਮੇ ਦਾ ਸੌ ਲੱਗਿਆ ਸਾਡੀ ਲੱਗੀ ਦਵਾਨੀ ਖੋਟੀ, ਕੌੜਮੇ ਦਾ ਸੌ ਨਾ ਮੁੜਿਆ ਸਾਡੀ ਮੁੜੇ ਦਵਾਨੀ ਖੋਟੀ, ਤਾਂ ਏਦਾਂ ਸਾਰਿਆਂ ਨੂੰ ਕਹਿੰਦੇ ਹੁੰਦੇ ਸੀਗੇ। ਤਾਂ ਕਿੰਨਾ ਸੋਹਣਾ ਲੱਗਦਾ ਹੁੰਦਾ ਸੀ, ਹੁਣ ਮੇਰੇ ਦਿਮਾਗ ਚੋਂ ਨਿਕਲ ਗਿਆ ਕਿੰਨਾ ਸੋਹਣਾ ਇੱਕ ਹੋਰ ਸੀਗਾ ਤੇ ਪਰ ਮੈਨੂੰ ਸਾਰਿਆਂ ਨੂੰ ਸੋਹਣੇ ਲੱਗੇ, ਮੈਂ ਕਿਹਾ ਚਲੋ ਮਾੜਾ ਜਿਹਾ ਹਿੱਸਾ ਲਾ ਲੈਂਦੇ ਆਪਾਂ। ਤਾਂ ਫੇਰ ਕਹਿੰਦੇ ਨਾ ਸੱਤ ਖਾਣੇ ਖਾ ਲਿਆ ਜਾਂ ਤੁਰਦੇ ਹੁੰਦੇ ਸੀ ਨਾ ਰੋਟੀ ਖਾ ਕੇ ਉੱਠਦੇ ਹੁੰਦੇ ਸੀ, ਸੱਤ ਖਾਣੇ ਖਾ ਲਿਓ ਜੀ ਸਾਜ ਨੂੰ ਚਲੋ
ਚਲੋ ਆਪਣੀ ਖੋਲ ਲਈ ਸਤਖਾਣੇ ਖਾ ਲੈ ਜੀ ਸਾਜਨੋ ਸਣੇ ਚਟਾਲੇ ਤੂੜੀਆਂ ਸਤਖਾਣੇ ਖਾ ਲੈ ਜੀ ਚਲੋ ਝੋਟਿਓ ਚਲੋ ਝੋਟਿਓ ਆਪਣੀ ਖੋਲ ਲਈ ਇਹ ਜਿਸ ਵਕਤ ਨਾ ਮੇਰਾ ਵਿਆਹ ਹੋਇਆ ਸੀ ਇੰਡੀਆ ਵਿਚ ਤਾਂ ਉਹ ਸਾਡੇ ਤਾਂ ਬਹੁਤ ਕੁੜੀਆਂ ਪਹੁੰਚੀਆਂ ਹੋਈਆਂ ਸੀ ਹਾਂ ਤੇ ਜਿਹੜੇ ਮੇਰੇ ਸਹੁਰਿਆਂ ਵੱਲ ਦੇ ਸੀ ਇਹ ਥੋੜੀਆਂ ਸ਼ਰਾਬਾਂ ਵਾਲੇ ਇਹਨਾਂ ਦੀਆਂ ਆਦਤਾਂ ਸੀਆਂ ਤੇ ਸਾਡੇ ਤਾਂ ਪਿੰਡ ਦੇ ਹੀ ਨੀ ਸੀ ਇੱਦਾਂ ਦੇ ਕੰਮ ਤਾਂ ਉਹ ਨਾ ਉੱਪਰ ਕੁੜੀਆਂ ਇੱਦਾਂ ਦੀਆਂ ਸਿੱਠਣੀਆਂ ਦਿੰਦੀਆਂ ਸੀਆਂ ਜਿਹੜਾ ਮੇਰਾ ਜੇਠ ਸੀਗਾ ਉਹਨੇ ਇਹਨਾਂ ਲੱਡੂ ਚੱਕ ਕੇ ਮਾਰੇ ਗਲੀਆਂ ਚ ਆਲੇ ਦੁਆਲੇ ਨੂੰ ਇਹਨਾਂ ਉਹਨਾਂ ਨੂੰ ਗੁੱਸਾ ਚੜ ਗਿਆ ਉਹ ਲੜਨ ਵਾਲੇ ਸੀ ਨਾ ਤਾਂ ਫਿਰ ਕਹਿੰਦੇ ਨਾ ਇਹ ਸਾਨੂੰ ਇਹ ਝੋਟੇ ਸਾਡੀਆਂ ਸਾਨੂੰ ਉਹ ਸੱਦਿਆ ਸਾਨੂੰ ਆਹ ਕੀਤਾ ਨਾ ਤੇ ਇੰਨੇ ਉਹਨੇ ਖੋਰੂ ਕੰਬਲ ਪਾਇਆ ਪੀਤੀ ਉਹ ਥੋੜੀ ਸੀ ਤਾਂ ਉਹਨਾਂ ਨੂੰ ਬੋਲਣ ਨੂੰ ਉੱਚਾ ਜਾਵੇ ਚੱਕ ਲਿਆ ਉਹਨੇ ਸਿਸਟਮ ਨੂੰ ਹਨਾ ਤਾਂ ਫਿਰ ਉਹ ਮੇਰਾ ਮਾਮਾ ਸੀ ਚਲੋ ਕਹਿੰਦਾ ਤੁਸੀਂ ਏਦਾਂ ਨਾ ਕਰਾਓ ਇਹ ਕੁੜੀਆਂ ਦਾ ਹੱਸਣਾ ਤੁਸਣਾ ਹੁੰਦਾ ਏਦਾਂ ਹੀ ਹੁੰਦਾ ਆ ਨਾ ਇਹ ਵੱਡਿਆਂ ਪਿੰਡਾਂ ਦੀਆਂ ਗੱਲਾਂ ਜਿਹੜੇ ਛੋਟੀਆਂ ਪਿੰਡ ਫਿਰ ਉਹਨੂੰ ਨਾ ਗੱਲਾਂ ਗੱਲੇ ਵਿੱਚ ਕਹਿ ਤਾਂ ਕਹਿੰਦੇ ਜਿਹੜੇ ਛੋਟੇ ਪਿੰਡ ਹੁੰਦੇ ਆ ਨਾ ਉੱਥੇ ਤਾਂ ਗਾਉਣੇ ਵਜਾਉਣੇ ਹੁੰਦੇ ਨੀ ਨਾ ਬੀਬੀਆਂ ਨੂੰ ਆਉਂਦਾ ਹੀ ਆ ਇਹ ਸਾਡੇ ਤਾਂ ਵੱਡੇ ਵੱਡੇ ਪਿੰਡ ਕੁੜੀਆਂ ਏਦਾਂ ਹੀ ਹਾਸੇ ਤਮਾਸ਼ੇ ਰੱਖਦੀਆਂ ਆ ਤੇ ਕਿੰਨਾ ਸੋਹਣਾ ਲੱਗਦਾ ਸੀਗਾ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੁੰਦਾ ਸੀ ਪਹਿਲਾਂ ਜਿਹੜਾ ਡੀਜੇ ਡੂਜੇ ਵੱਜਦੇ ਸੀ ਆਪੇ ਗਾਉਣਾ ਹੁੰਦਾ ਸੀ ਨਹੀਂ ਨਹੀਂ ਉਹ ਪਤਾ ਕੀ ਹੋਣਾ ਮੈਂ ਨਾ ਗੱਲ ਬਣਾ ਲਈ ਡੀਜਿਆਂ ਦੀ ਵੀ ਜ਼ਿਆਦਾ ਨਾ ਜਦੋਂ ਆਪਾਂ ਇੱਥੇ ਆਪਾਂ ਚੂੜਾ ਪਾਉਂਦੇ ਹਾਂ ਉਦੋਂ ਵੀ ਡੀਜੇ ਹਨਾ ਜਦੋਂ ਉੱਦਾਂ ਵੀ ਪੈਂਦੀਆਂ ਨਿੱਕੀ ਜਿਹੀ ਪਾਰਟੀ ਨੀ ਰਾਤ ਨੂੰ ਕਰਦੀ ਹੁੰਦੀ ਮਹਿੰਦੀ ਦੀ ਉਹਦੇ ਵੀ ਡੀਜੇ ਜੇ ਤੁਸੀਂ ਨਾ ਥੋੜੇ ਥੋੜੇ ਹਿਸਾਬ ਦੇ ਨਾਲ ਭੈਣਾਂ ਰਲ ਕੇ ਕੌਣ ਹੈ ਉਹ ਭਰਿਆ ਕਿੰਨਾ ਸੋਹਣਾ ਲੱਗੇ ਤੇ ਉਦੋਂ ਹੁਣ ਜਿੱਦਾਂ ਸਾਨੂੰ ਭੈਣਾਂ ਸਾਰੀਆਂ ਕਹਿ ਕੇ ਗਈਆਂ ਇੰਨਾ ਸੋਹਣਾ ਲੱਗਾ ਜੇ ਇੱਦਾਂ ਰੀਲ ਬਣੀ ਹੋਵੇ ਨਾ ਸਾਰੀਆਂ ਗਾਉਂਦੀਆਂ ਵਜਾ ਜੋਸ਼ ਚੜਿਆ ਹੁੰਦਾ ਸੀਗਾ ਉਹਦਾ ਨਾ ਇਹ ਗਾਉਂਦੀਆਂ ਦਾ ਜੇ ਰੀਲ ਹੋਵੇ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਤੇ ਮਗਰੋਂ ਦੇਖਣ ਨੂੰ ਵੀ ਸੋਹਣੀ ਲੱਗਦੀ ਆ ਤੇ ਸਿੱਠਣੀਆਂ ਦਿੰਦੀਆਂ ਵੀ ਬਹੁਤ ਸੋਹਣੀਆਂ ਲੱਗਦੀਆਂ ਥੈਂਕ ਯੂ ਮੇਰੀ ਵੀਰੋ ਭੈਣੋ ਤੇ ਬਾਕੀ ਦਿਆਂ ਨੂੰ ਵੀ ਤੁਹਾਨੂੰ ਵੀ ਕਹਿੰਦੇ ਅੱਜ ਤਾਂ ਬਹੁਤ ਰੰਗ ਲਾਤੇ ਭੈਣੋ ਸਿਹਤ ਬਹੁਤੀ ਚੰਗੀ ਨੀ ਰਹਿੰਦੀ ਤਾਂ ਸਿਹਤ ਦਾ ਰੱਖਿਓ ਖਿਆਲ ਸੱਚੀ ਗੱਲਾਂ ਇੱਦਾਂ ਦੀਆਂ ਹੁੰਦੀਆਂ ਸੀਗੀਆਂ ਉਸ ਵੇਲੇ ਆਹ ਮੈਨੂੰ ਲੱਗਦਾ ਚਾਰ ਪੰਜ ਕਾਲਰ ਤਾਂ ਹੁਣ ਇੱਦਾਂ ਦੇ ਆਏ ਹੈਗੇ ਆ ਬਈ ਸੱਚੀ ਤਮਾਸ਼ਾ ਹੁੰਦਾ ਸੀ ਉਸ ਵੇਲੇ ਵਿਆਹਾਂ ਦੇ ਵਿੱਚ ਤੇ ਜਿਹੜੇ ਵੀ ਗਾਉਂਦੀਆਂ ਸੀਗੀਆਂ ਆਹ ਸਾਲਿਆ ਇਹਦੇ ਉੱਤੇ ਬੜੀ ਹਨੇਰੀ ਚੱਲਦੀ ਹੁੰਦੀ ਸੀ ਜਾਂ ਚਰਨ ਕੌਰ ਨੇ ਦੱਸ ਕੇ ਸਾਲਿਆ ਪੈਸਿਆਂ ਮੈਂ ਮਸਾਂ ਮਸਾਂ ਜੋੜਿਆ ਸੀ ਉੱਧਰ ਲੜਾਈ ਲੜੂਈ ਵੀ ਕੋਈ ਨੀ ਹੁੰਦੀ ਕੋਈ ਨੀ ਸੋ ਸਾਰਿਆਂ ਨੂੰ ਪਤਾ ਸੀਗਾ ਤੇ ਕੋਈ ਗੁੱਸਾ ਵੀ ਨੀ ਸੀ ਬਹੁਤਾ ਕਰਦਾ ਇੱਦਾਂ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ ਉਹ ਸਭ ਗੈਸ ਬੁਝਾ ਦਿਓ ਉਹਦੀ ਇੱਦਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਕਹਿ ਕੇ ਗਏ ਆ ਕ੍ਰਿਸ਼ਨਾ ਜੀ ਹੁਣੀ ਮੈਂ ਸੁਰਿੰਦਰ ਕੌਰ ਹੁਣੀ ਹੈਲੋ ਜੀ ਹੈਲੋ ਜੀ ਨਮਸਤੇ ਜੀ ਨਮਸਤੇ ਜੀ ਸਵਾਗਤ ਹੈ ਜੀ ਕੌਣ ਤਾਂ ਕਿੱਥੋਂ ਬੋਲ ਰਹੇ ਜੀ ਊਸ਼ਾ ਬੋਲਦੀ ਆ ਜੀ ਹਾਂਜੀ ਸਵਾਗਤ ਹੈ ਜੀ ਊਸ਼ਾ ਜੀ ਕੀ ਕਹਿਣਾ ਚਾਹੁੰਦੇ ਹੋ ਮੈਂ ਗਾਣਾ ਗਾਉਂਦੀ ਆ ਹਾਂਜੀ ਜੀ ਲੈ ਤੁਹਾਡੇ ਕੋਲ ਵੀ ਹੁਣ ਜਨੇਤ ਦੇ ਮੋਹਰੇ ਖਾਣਾ ਖੁਣਾ ਖਵਾਉਂਦੇ ਆ ਮੈਂ ਪਤਾ ਕੀ ਐਕਚੁਅਲੀ ਕੁਛ ਕਰਦੀ ਸੀ ਹੁਣੇ ਹਲੇ ਉੱਠੀ ਆ ਤੇ ਮੈਂ ਉਹ ਕੱਢਿਆ ਨੀ ਹੋਇਆ ਪਰ ਇੱਕ ਸੀਗਾ ਮੇਰੇ ਕੋਲ ਸੱਸ ਨੂੰਹ ਦਾ ਮੁਕਾਬਲਾ ਹਾਂਜੀ ਸ਼ਾਇਦ ਇੱਕ ਪੈਰਾ ਉਹਦਾ ਵੀ ਬਾਅਦ ਬੋਲ ਦੂੰਗੀ ਕਰ ਦਿਓ ਤੁਸੀਂ ਜਿਹੜਾ ਮਰਜ਼ੀ ਲੈ ਆਓ ਹੁਣ ਅੱਛਾ ਹਾਂਜੀ ਇੱਥੇ ਤਾਂ ਹਨੇਰੀ ਉੱਠੀ ਪਈ ਅੱਜ ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣਾ ਨੇ ਆਂਦਾ ਨੀ ਮੈਂ ਚੁੰਮ ਚੁੰਮ ਨੀ ਮੈਂ ਚੁੰਮ ਚੁੰਮ ਰੱਖਦੀ ਫਿਰਾਂ ਤੇ ਪੱਬਾਂ ਪਾਰ ਨੱਚਦੀ ਫਿਰਾਂ ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣਾ ਨੇ ਆਂਦਾ ਨੀ ਮੈਂ ਚੁੰਮ ਚੁੰਮ ਨੀ ਮੈਂ ਚੁੰਮ ਚੁੰਮ ਰੱਖਦੀ ਫਿਰਾਂ ਤੇ ਪੱਬਾਂ ਪਾਰ ਨੱਚਦੀ ਫਿਰਾਂ ਕਾਲਾ ਏ ਪਰਾਂਦਾ ਨਾਰੇ ਮੀਡੀਆਂ ਵੀ ਕਾਲੀਆਂ ਅੰਬਰੀ ਕਟਾਵਾਂ ਅੱਜ ਕਾਲੀਆਂ ਅੰਬਰੀ ਕਟਾਵਾਂ ਅੱਜ ਕਾਲੀਆਂ ਖੁਸ਼ੀ ਵਿੱਚ ਨੱਚਾ ਮੇਰੇ ਨਾਲ ਪਈਆਂ ਨੱਚਦੀਆਂ ਕੰਨਾਂ ਵਿੱਚ ਪਾਈਆਂ ਹੋਈਆਂ ਵਾਲੀਆਂ ਕੰਨਾਂ ਵਿੱਚ ਪਾਈਆਂ ਹੋਈਆਂ ਵਾਲੀਆਂ ਨੀ ਮੈਂ ਕੁੱਦ ਕੁੱਦ ਨੀ ਮੈਂ ਕੁੱਦ ਕੁੱਦ ਤੱਕਦੀ ਫਿਰਾਂ ਤੇ ਪੱਬਾਂ ਪਾਰ ਨੱਚਦੀ ਫਿਰਾਂ ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣਾ ਨੀ ਆਉਂਦਾ ਨੀ ਮੈਂ ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣਾ ਨੇ ਆਂਦਾ ਨੀ ਮੈਂ ਚੁੰਮ ਚੁੰਮ ਨੀ ਮੈਂ ਚੁੰਮ ਚੁੰਮ ਰੱਖਦੀ ਫਿਰਾਂ ਤੇ ਪੱਬਾਂ ਪਾਰ ਨੱਚਦੀ ਫਿਰਾਂ ਸੱਜਣਾ ਦਾ ਹਾਸਾ ਮੈਨੂੰ ਦੇ ਗਿਆ ਦਲਾਸਾ ਉਹਦੇ ਕਦਮਾਂ ਚ ਰੱਖਦੇ ਆ ਦਿਲ ਨੀ ਉਹਦੇ ਕਦਮਾਂ ਚ ਰੱਖਦੇ ਆ ਦਿਲ ਨੀ ਫੁੱਲਾਂ ਉੱਤੇ ਜਿਵੇਂ ਕੋਈ ਤੌਰ ਬੈਠਾ ਜਾਪਦਾ ਇੰਜ ਉਹਦੇ ਮੁਖੜੇ ਦਾ ਤਿਲ ਨੀ
इंजे ओदे मुखड़े दा दिल नी मैं लुक लुक नी मैं लुक लुक तकदी फिरा ते पब्बा पार नचदी फिरा जी बहुत वधिया काले रंग दा परांदा मेरे सज्जना ने आंदा नी मैं चुम चुम रखदी फिरा ते पब्बा पार नचदी फिरा जी बहुत वधिया जी हुण इक मैं सुनौनी आ सस नूह दा मुकाबला जी ਜਿਹੜਾ ਵਿਆਹਾਂ ਚ ਗਾਉਂਦੀਆਂ ਨੇ ਖੜਕਾ ਦਿਓ ਖੜਕਾ ਦਿਓ ਜੁੱਤੀ ਇੱਕ ਵਾਰੀ ਸੱਸ ਨੂੰ ਦਾ ਮੁਕਾਬਲਾ ਆਮੋ ਸਾਹਮਣੇ ਸੱਸ ਨੂੰ ਦਾ ਮੁਕਾਬਲਾ ਆਮੋ ਸਾਹਮਣੇ ਤੇਰਾ ਦਿੱਲੀ ਮੇਰਾ ਆਗਰਾ ਆਮੋ ਸਾਹਮਣੇ ਤੇਰਾ ਦਿੱਲੀ ਮੇਰਾ ਆਗਰਾ ਆਮੋ ਸਾਹਮਣੇ ਨੋਹਾ ਤੋਂ ਡਰਦੀ ਸੱਸ ਜੁੱਤੀ ਨਾ ਪਾਉਂਦੀ ਨੋਹਾ ਤੋਂ ਡਰਦੀ ਸੱਸ ਜੁੱਤੀ ਨਾ ਪਾਉਂਦੀ ਸਹੁਰਾ ਸੈਂਡਲ ਲੈ ਕੇ ਆ ਗਿਆ ਆਮੋ ਸਾਹਮਣੇ ਤੇਰਾ ਦਿੱਲੀ ਮੇਰਾ ਆਗਰਾ ਆਮੋ ਸਾਹਮਣੇ ਸੱਸ ਨੂੰ ਦਾ ਮੁਕਾਬਲਾ ਆਮੋ ਸਾਹਮਣੇ ਨੋਹਾ ਤੋਂ ਡਰਦੀ ਸੱਸ ਕੰਘੀ ਨਾ ਕਰਦੀ ਨੋਹਾ ਤੋਂ ਡਰਦੀ ਸੱਸ ਕੰਘੀ ਨਾ ਕਰਦੀ ਸਹੁਰਾ ਪਫ ਲੈ ਕੇ ਆ ਗਿਆ ਆਮੋ ਸਾਹਮਣੇ ਸਹੁਰਾ ਪਫ ਲੈ ਕੇ ਆ ਗਿਆ ਆਮੋ ਸਾਹਮਣੇ ਤੇਰਾ ਦਿੱਲੀ ਮੇਰਾ ਆਗਰਾ ਆਮੋ ਸਾਹਮਣੇ ਜੀ ਬਹੁਤ ਵਧੀਆ ਨੋਹਾ ਤੋਂ ਡਰਦੀ ਸੱਸ ਸਾੜੀ ਨਾ ਬੰਨਦੀ ਨੋਹਾ ਤੋਂ ਡਰਦੀ ਸੱਸ ਸਾੜੀ ਨਾ ਬੰਨਦੀ ਸਹੁਰਾ ਜੀਨ ਲੈ ਕੇ ਆ ਗਿਆ ਆਮੋ ਸਾਹਮਣੇ ਸਹੁਰਾ ਜੀਨ ਲੈ ਕੇ ਆ ਗਿਆ ਆਮੋ ਸਾਹਮਣੇ ਸੱਸ ਨੂੰ ਦਾ ਮੁਕਾਬਲਾ ਆਮੋ ਸਾਹਮਣੇ ਤੇਰਾ ਦਿੱਲੀ ਮੇਰਾ ਆਗਰਾ ਆਮੋ ਸਾਹਮਣੇ ਸਾਰਾ ਨਹੀਂ ਗਾਉਂਦੀ ਇੰਨਾ ਕੀ ਰਾਤ ਦੇ ਨੀ ਕਿਸੇ ਵਧੀਆ ਵਧੀਆ ਜੀ ਬਹੁਤ ਵਧੀਆ ਗਾਇਆ ਤੁਸੀਂ ਬਹੁਤ ਵਧੀਆ ਸੀਗਾ ਉਸ਼ਾ ਜੀ ਹਾਂਜੀ ਐਨੀਵੇ ਥੈਂਕਸ ਵੈਰੀ ਮੱਚ ਉਸ਼ਾ ਜੀ ਤਾਂ ਤੁਸੀਂ ਇਦਾਂ ਲੱਗਦਾ ਵੀ ਤੁਸੀਂ ਤਾਂ ਪੂਰੀ ਟ੍ਰੇਨਿੰਗ ਲਈ ਹੋਗਾ ਕਮਾਲ ਕਰ ਗਿਆ ਤੁਸੀਂ ਅੱਜ ਬਹੁਤ ਵਧੀਆ ਸੱਸ ਨੂੰਹ ਦਾ ਮੁਕਾਬਲਾ ਕਰਾ ਦਿੱਤਾ ਆਮੋ ਸਾਹਮਣੇ ਦਿੱਲੀ ਆਗਰਾ ਹੋ ਗਿਆ ਇੱਕ ਵਾਰੀ ਤਾਂ ਏਦਾਂ ਖੜਕ ਪਈ ਹੈ ਹਾਂਜੀ ਵਧੀਆ ਸੀ ਉਦਾਂ ਇਦਾਂ ਦੇ ਗਾਣੇ ਹੁੰਦੇ ਸੀ ਉੱਥੇ ਤਾਂ ਸੋਹਣੇ ਵੀ ਲੱਗਦੇ ਸੀ ਇਹ ਅਤੇ ਕਈਆਂ ਨੂੰ ਤਾਂ ਚਾਅ ਬਹੁਤ ਹੁੰਦਾ ਇੱਦਾਂ ਦੀਆਂ ਫਿਲਮਾਂ ਬਣਾਉਣ ਦਾ ਸੋਹਣਾ ਲੱਗਦਾ ਹੈਗੇ ਇੱਦਾਂ ਦੇ ਹੁੰਦੇ ਸੀ ਸਾਰੇ ਜਿੱਦਾਂ ਵਾਰੋ ਵਾਰੀ ਸਾਰੀਆਂ ਨੱਚਣ ਗਾਉਣ ਨੂੰ ਵਿਚਾਰੀਆਂ ਨੂੰ ਮਸੀ ਟਾਈਮ ਮਿਲਦਾ ਹੁੰਦਾ ਸੀ ਵਿਆਹ ਤੇ ਹੋਰ ਕਿਹੜਾ ਕਿਤੇ ਜਾਣਾ ਬੁੜੀਆਂ ਗਾਉਂਦੀਆਂ ਰਹਿਣੀਆਂ ਸੀ ਬੰਦੇ 12 ਵਜੇ ਸ਼ੁਰੂ ਹੋ ਜਾਂਦੇ ਸੀ ਹਾਂਜੀ ਮੈਨੂੰ ਪਤਾ ਇੱਕ ਵਿਆਹ ਦੇ ਵਿੱਚ ਵਿਆਹ ਕੇ ਵੀ ਦੇਖ ਲਓ ਮੁੜੇ ਆਣਾ ਮੁੜੇ ਨੇ ਨਾਚ ਕੇ ਨੁੱਚ ਕੇ ਫਿਰ ਰੋਟੀ ਪਾਣੀ ਵੀ ਉਹਨਾਂ ਦੇ ਰੈਡੀ ਉੱਥੇ ਨਾ ਉਹ ਕੀ ਕਿਰਪਾਨ ਕਹਿੰਦੇ ਕਹਿੰਦੇ ਹੱਥ 'ਚ ਫੜੀ ਹੁੰਦੀ ਜਿਹੜਾ ਵਿਆਹੁਣ ਜਾਂਦਾ ਮੁੰਡਾ ਸਾਰਿਆਂ ਦੇ ਰਿਵਾਜ਼ ਹੀ ਆ ਉੱਥੇ ਜਿੱਦਾਂ ਹੈ ਨਾ ਕੋਈ ਪੁਰਾਣਾ ਚੱਲਿਆ ਆ ਤਾਂ ਮੈਨੂੰ ਪਤਾ ਇੱਕ ਬਰਾਤ ਵਿੱਚ ਅਸੀਂ ਗਏ ਸੀ ਅਤੇ ਉੱਥੇ ਉਹ ਲੜਾਈ ਹੋ ਗਈ ਬਰਾਤ ਦੀ ਲੜਾਈ ਹੋ ਗਈ ਹੈ ਨਾ ਆਪਸ ਵਿੱਚ ਲੜ ਪਏ ਉਹ ਮੁੰਡਾ ਜਿਹੜਾ ਵਿਆਹ ਸੀ ਜਿਹਦੇ ਕੋਲ ਕਿਰਪਾਨ ਸੀ ਨਹੀਂ ਉਹ ਨਹੀਂ ਕੱਢੀ ਜੀ ਉੱਥੋਂ ਖੋ ਕੇ ਲੈ ਗਏ ਉੱਥੋਂ ਖੋ ਕੇ ਲੈ ਗਏ ਆਪਸ ਵਿੱਚ ਲੜਨ ਲਈ ਮਾਰੀਆਂ ਮੂਰੀਆਂ ਤਾਂ ਨਹੀਂ ਉਹਨੇ ਆਪਸ ਵਿੱਚ ਇੱਕ ਦੂਜੇ ਦੇ ਪਰ ਜਦ ਖਿੱਚ ਕੇ ਲੈ ਗਏ ਸੀ ਉਹਦੇ ਕੋਲ ਉਹ ਰੱਖੀ ਹੁੰਦੀ ਕਹਿੰਦੇ ਆਪਣੀ ਸੇਫਟੀ ਲਈ ਉਹ ਤਾਂ ਵਿਚਾਰੇ ਬਰਾਤੀ ਖਿੱਚੀ ਫਿਰਦੇ ਸੀ ਉਹਨੂੰ ਸੋ ਇੱਦਾਂ ਪਤਾ ਨਹੀਂ ਲੱਗਦਾ ਹੈਗਾ ਹੈਲੋ ਜੀ ਹੈਲੋ ਜੀ ਜੈ ਗੁਰਦੇਵ ਜੈ ਭੀਮ ਜੀ ਹਾਂਜੀ ਹਾਂਜੀ ਜੈ ਭੀਮ ਜੀ ਆ ਜਾਓ ਸੱਚਾ ਸਵਾਗਤ ਹੈ ਜੀ ਤੁਹਾਡਾ ਹਾਂਜੀ ਮੈਂ ਕਿਹਾ ਭਾਜੀ ਚੰਗਾ ਬਚ ਕੇ ਆ ਗਿਆ ਕਿਰਪਾਨ ਤੋਂ ਹਾਂ ਉੱਥੇ ਜੀ ਇਦਾਂ ਦੀਆਂ ਗੱਲਾਂ ਬਹੁਤ ਹੁੰਦੀਆਂ ਹਾਂਜੀ ਆਉਂਦੀਆਂ ਨੀ ਹੁੰਦੀਆਂ ਬੁੜੀਆਂ ਕੁੜਮੇ ਦੀ ਥਾਲੀ ਵਿੱਚ ਕੀ ਕੋ ਸਮਾਲ ਅੱਕ ਚਾਲੂਆਂ ਗੰਢਿਆਂ ਦੀ ਦਾਲ ਗੰਢਿਆਂ ਦੀ ਸਾਡੇ ਇਹਨੂੰ ਗੰਢਿਆਂ ਦੀ ਮਾਰ ਡੰਡਿਆਂ ਦੀ ਮਾਰ ਹੁਣ ਭਾਵੇਂ ਕੋਈ ਸ਼ਾਇਦ ਉਦੋਂ ਨੂੰ ਤਾਂ ਜੋ ਮੂੰਹ ਆਉਂਦਾ ਬੁੜੀਆਂ ਕਹਿੰਦੀਆਂ ਟਾਈਮ ਹੀ ਮਸੀ ਆਉਂਦਾ ਹੈ ਹਾਂਜੀ ਹੁਣ ਦੇਖ ਲਓ ਵੀਡੀਓ ਬੰਦੀ ਕਰਕੇ ਨਹੀਂ ਕਹਿੰਦੀਆਂ ਕੁੰਦੀਆਂ ਪਰ ਅੱਗੇ ਤਾਂ ਬਹੁਤ ਜ਼ਿਆਦਾ ਦੇਖੋ ਜੀ ਉਦੋਂ ਜਿਹੜੀ ਇਹ ਰੌਣਕ ਹੁੰਦੀ ਸੀ ਉਹ ਲਹਿੰਦੀ ਹੁੰਦੀ ਸੀਗੀ ਹਾਂਜੀ ਹਾਂਜੀ ਸਾਲ ਸਾਲ ਪਹਿਲਾਂ ਹੀ ਕਹਿਣਾ ਵੀ ਵਿਆਹ ਆਉਣਾ ਆ ਤਾਂ ਬੜਾ ਚਾਅ ਹੋਣਾ ਤੇ ਅੱਜ ਕੱਲ ਤਾਂ ਤੁਹਾਨੂੰ ਪਤਾ ਹੀ ਆ ਅੱਜ ਤਾਂ ਮੈਨੂੰ ਲੱਗਦਾ ਪ੍ਰੋਗਰਾਮ ਦੇ ਚਲੋ ਮੈਂ ਤੁਹਾਨੂੰ ਸੁਣਾਉਂਦੀ ਥੋੜਾ ਹੀ ਆ ਹਾਂਜੀ ਨਹੀਂ ਆ ਜਾਓ ਲੈ ਕੁੜੀ ਦੇ ਸੁਣਾਉਂਦੀ ਆ ਜਦੋਂ ਜਨੇਤ ਆਉਂਦੀ ਹੁੰਦੀ ਸੀ ਆ ਜਾਓ ਜੀ ਲੈ ਦੂਰੇ ਤੇ ਆਉਂਦੀ ਓ ਜਾਨੀ ਓ ਵੇ ਮੇਰੇ ਬਾਬੇ ਨੂੰ
ਪਦ ਬਲਾਇਓ ਦੂਰੇ ਤੇ ਆਉਂਦੀਓ ਜਾਨੀਓ ਵੇ ਮੇਰੇ ਬਾਬੇ ਨੂੰ ਪਦ ਬਲਾਇਓ ਆਉਂਦੇ ਤਾਂ ਆਉਂਦੇ ਆਲਥੇ ਜੀ ਸਾਡੀਆਂ ਬਾਗਾਂ ਦੀ ਠੰਡੜੀ ਸ਼ਾਮੇ ਦੂਰੇ ਤੇ ਆਉਂਦੀਓ ਜਾਨੀਓ ਵੇ ਮੇਰੇ ਬਾਬਲ ਨੂੰ ਪਦ ਬਲਾਇਓ ਆਉਂਦੇ ਤਾਂ ਆਉਂਦੇ ਆਲਥੇ ਜੀ ਸਾਡੀਆਂ ਬਾਗਾਂ ਦੀ ਠੰਡੜੀ ਸ਼ਾਮੇ ਦੂਰੇ ਤੇ ਆਉਂਦੀਓ ਜਾਨੀਓ ਵੇ ਮੇਰੇ ਵੀਰੇ ਨੂੰ ਸਦ ਬਲਾਇਓ ਆਉਂਦੇ ਤਾਂ ਆਉਂਦੇ ਆਲਥੇ ਜੀ ਸਾਡੀਆਂ ਬਾਗਾਂ ਦੀ ਕਈ ਗਾਣੇ ਤਾਂ ਬਹੁਤ ਵਧੀਆ ਦੇਖੋ ਮਾਜਰਿਆ ਪਿੰਡਾਂ ਨੂੰ ਬੜਾ ਉਹਦੇ ਰੌਲਾ ਪੈਂਦਾ ਹੁੰਦਾ ਸੀ ਕੱਪੜੇ ਮੰਗ ਲਿਆ ਘੜੀਆਂ ਵਾਂਗ ਜੋ ਵੀ ਉਹਨਾਂ ਕੋਲ ਪੱਗ ਟੋਪੀ ਜੋ ਥੈਂਕ ਯੂ ਜੀ ਤੁਹਾਡਾ ਸੋਹਣੇ ਵੀ ਲੱਗਦੇ ਸੀ ਉਹ ਸੋਹਣੇ ਵੀ ਲੱਗਦੇ ਸੀ ਹੁਣ ਜਦੋਂ ਯਾਦ ਕਰਦੇ ਤਾਂ ਹੁਣ ਪਤਾ ਲੱਗਦਾ ਆਪਾਂ ਨੂੰ ਬਈ ਉਹ ਕਿੰਨੀ ਮਤਲਬ ਕਿੱਦਾਂ ਕਿੱਦਾਂ ਦੀ ਗੱਲ ਬਾਤ ਹੈਲੋ ਜੀ ਹੈਲੋ ਜੀ ਹਾਂਜੀ ਜੈਪਿੰਗ ਜੀ ਗੁਪਤ ਸੇਵਾ ਵਿਚ ਪਾ ਦਿੰਦੇ ਆ ਹਾਂਜੀ ਪਾ ਦੋ ਮੇਰਾ ਵਿਆਹ ਹੋਇਆ ਸੀਗਾ ਨਾ ਤੇ ਅਸੀਂ ਕੁੜੀਆਂ ਇਕੱਠੀਆਂ ਹੋ ਕੇ ਗਈਆਂ ਪੁਰਾਣੇ ਦੇ ਮਹਿੰਦੀ ਲਾਉਣ ਉਦੋਂ ਆਪਾਂ ਜਾਂਦੇ ਹੁੰਦੇ ਸੀ ਨਾ ਤੁਹਾਨੂੰ ਪਤਾ ਹੋਣਾ ਤੇ ਪੁਰਾਣੇ ਮਹਿੰਦੀ ਲਾਉਣ ਗਈਆਂ ਕੁੜੀਆਂ ਇੱਧਰ ਵੀ ਉੱਧਰ ਵੀ ਨਾਲ ਮੈਂ ਵੀ ਸੀ ਮੈਂ ਗੱਭੇ ਸੀ ਮੇਰੇ ਠੁੱਠੀਆਂ ਬੰਨੀਆਂ ਸੀਗੀਆਂ ਅੱਛਾ ਵਿਆਹ ਵੀ ਤੁਹਾਡਾ ਸੀ ਵਿਆਹ ਮੇਰਾ ਹੀ ਸੀਗਾ ਮੈਂ ਆਪਣਾ ਪ੍ਰੋਗਰਾਮ ਦੇਖਿਆ ਨਹੀਂ ਸੀ ਉਹ ਕਹਿੰਦੀ ਮੈਂ ਕਿਹਾ ਮੈਂ ਤਾਂ ਦੇਖਣਾ ਆ ਉਹ ਕਿੱਦਾਂ ਦਾ ਆ ਉਹ ਪੁਰਾਣਾ ਵੀ ਉੱਥੇ ਤਾਂ ਜਿਹੜੇ ਨਾਚ ਬਰਾਤੀ ਸੀ ਉਹ ਤਾਂ ਪੀ ਕੇ ਸੁੱਤੇ ਪਏ ਸੀਗੇ ਮਹਿੰਦੀ ਲਾਉਣ ਗਏ ਨਾਲ ਵਿਚੋਲਾ ਵੀ ਸੀਗਾ ਤਾਂ ਉਹ ਮੁੰਡੇ ਤਾਂ ਮਹਿੰਦੀ ਬਾਅਦ ਚ ਲਾਈ ਪਹਿਲਾਂ ਜਿਹੜੇ ਸੀਗੇ ਆਪਣੇ ਉਹ ਬਰਾਤੀ ਉਹਨਾਂ ਦੇ ਮੂੰਹਾਂ ਲਾ ਤੇ ਉਹਨਾਂ ਦੇ ਮੂੰਹਾਂ ਲਾ ਤੇ ਬਾਅਦ ਚ ਲਾਈ ਮੁੰਡੇ ਦੇ ਤਾਂ ਉਹ ਦੇਖ ਕੇ ਆਏ ਤਾਂ ਬਾਅਦ ਵਿੱਚ ਜਦੋਂ ਉੱਠੇ ਤਾਂ ਕਹਿੰਦੇ ਵੀ ਇਹ ਕੌਣ ਹੈ ਕਹਿੰਦੇ ਜਦ ਸਵੇਰੇ ਉੱਠੇ ਤਾਂ ਕਹਿੰਦੇ ਉਹ ਇਹ ਮਹਿੰਦੀ ਕੌਣ ਲਾ ਕਹਿੰਦੇ ਉਹ ਆਪਣੇ ਕੁੜੀਆਂ ਆ ਕੇ ਲਾ ਗਈਆਂ ਹਾਂਜੀ ਹਾਂਜੀ ਹਾਂ ਏਦਾਂ ਹੁੰਦਾ ਉਦੋਂ ਇੰਨਾ ਹਾਸੇ ਵਾਲਾ ਹੁੰਦਾ ਸੀ ਪ੍ਰੋਗਰਾਮ ਬਹੁਤ ਸੋਹਣਾ ਪਰ ਬਹੁਤ ਨਾਇਸ ਸੀ ਪਰ ਉਦੋਂ ਕੋਈ ਗੁੱਸਾ ਨਹੀਂ ਸੀ ਕਰਦਾ ਹੁੰਦਾ ਸੱਚੀ ਕੋਈ ਨਹੀਂ ਸੀ ਗੁੱਸਾ ਕਰਦਾ ਆਪਾਂ ਦੇਖੋ ਕਿੰਨੇ ਉੱਥੇ ਗਾਲਾਂ ਗੁਲਾਂ ਕੱਢਦੀਆਂ ਰਹੀਆਂ ਬੁੜੀਆਂ ਜਿਹਾ ਗਾਉਂਦੀਆਂ ਸੀ ਹਾਂਜੀ ਨਹੀਂ ਇੰਨਾ ਸੋਹਣਾ ਪ੍ਰੋਗਰਾਮ ਹੁੰਦਾ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਇੰਨਾ ਉਹਨਾਂ ਨਾਲ ਬੋਲਣਾ ਮੇਰੇ ਕਈ ਹੈ ਨਾ ਜਾਂਦੇ ਆਪਣੇ ਬਰਾਤੀ ਉਹਨਾਂ ਨੇ ਆਪਣੇ ਕੁੜੀਆਂ ਨੇ ਕਿਹਾ ਕਿ ਮੋਟੇ ਸੱਦੇ ਸੀ ਪਤਲੇ ਪਤਲੇ ਮੋਟੇ ਕਾਹਤੇ ਆਏ ਤਾਂ ਉਹ ਇੱਕ ਬੋਲਿਆ ਕਹਿੰਦਾ ਅਸੀਂ ਘਰੋਂ ਖਾ ਕੇ ਆਏ ਅਸੀਂ ਤੁਹਾਡਾ ਨੀ ਖਾਧਾ ਅਸੀਂ ਤਾਂ ਮੋਟੇ ਪਤਲੇ ਪਤਲੇ ਮੋਟੇ ਕਾਹਲੇ ਆਏ ਹਾਂਜੀ ਹਾਂਜੀ ਬਹੁਤ ਸੋਹਣਾ ਪ੍ਰੋਗਰਾਮ ਹੁੰਦਾ ਸੀਗਾ ਆਪਣੇ ਉਦੋਂ ਟਾਈਮ ਬਹੁਤ ਨਾਇਸ ਸੀਗਾ ਤੁਹਾਡਾ ਤਾਂ ਚੰਗਾ ਯਾਦ ਰਹਿੰਦਾ ਹੁਣ ਬੱਚਿਆਂ ਨੂੰ ਵੀ ਹੁਣ ਪਤਾ ਲਾ ਦੇਣਾ ਭਾਜੀ ਨੂੰ ਵੀ ਤੁਸੀਂ ਚੋਰੀ ਚੋਰੀ ਮਹਿੰਦੀ ਲਾ ਗਏ ਸੀ ਨਹੀਂ ਉਹਨਾਂ ਤੇ ਹੱਥ ਨੂੰ ਮਹਿੰਦੀ ਲਾ ਸੀ ਠੀਕ ਆ ਜਿਹੜੇ ਦੂਸਰੇ ਬਰਾਤੇ ਸੀ ਉਹ ਤਾਂ ਪੈਸੇ ਪੀ ਕੇ ਆਰਾਮ ਨਾਲ ਉਹਨਾਂ ਦੇ ਸਾਰੇ ਮੂੰਹ ਸਾਰਾ ਉਹ ਕੁੜੀ ਹੁਣ ਲਾ ਤੇ ਹੁਣ ਕੀ ਕਰੀਏ ਫਿਰ ਹਨਾ ਠੀਕ ਹੈ ਆਪਾਂ ਨੂੰ ਪਤਾ ਹੀ ਹੁੰਦਾ ਕਿ ਕੀ ਕਰਦੇ ਬਹੁਤ ਵਧੀਆ ਬਹੁਤ ਵਧੀਆ ਦੱਸਿਆ ਜੀ ਹਾਂਜੀ ਓਕੇ ਹੈ ਓਕੇ ਥੈਂਕ ਯੂ ਜੀ ਥੈਂਕ ਯੂ ਤੁਹਾਡਾ ਬਹੁਤ ਬਹੁਤ ਹਾਂਜੀ ਹਾਂਜੀ ਵਧੀਆ ਲੱਗਦਾ ਜਦੋਂ ਕੋਈ ਆਪਣੇ ਵਿਆਹ ਦੀ ਸਟੋਰੀ ਦੱਸਦਾ ਹਾਂਜੀ ਦੋ ਆਪਣੇ ਕੋਲ ਜੇ 1 ਮਿੰਟ ਰਹਿ ਗਿਆ ਜੀ ਕਰ ਲਓ ਗੱਲ ਮੈਂ ਤਾਂ ਨਹੀਂ ਗੱਲਾਂ ਬਾਤਾਂ ਹੁਣ ਆਪਾਂ ਹੋਰ ਨਹੀਂ ਕਰਨੀ ਆਪਣੇ ਕੋਲ ਹੈਗੀਆਂ ਸੀ ਕਰਨ ਵਾਲੀਆਂ ਉਹ ਹੁਣ ਆਪਾਂ ਟਾਈਮ ਬਹੁਤ ਥੋੜਾ ਰਹਿ ਗਿਆ ਤੇ ਇਹਦੇ ਵਿੱਚ ਗੱਲਾਂ ਤਾਂ ਹੋਣੀਆਂ ਨਹੀਂ ਹੁੰਦੀਆਂ ਛੇੜਨ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ ਹਾਂਜੀ ਹਾਂਜੀ ਗੱਲ ਇਦਾਂ ਹੋਈ ਵੀ ਅੱਜ ਤਾਂ ਸ਼ੁਕਰ ਦਾ ਪ੍ਰੋਗਰਾਮ ਹੋ ਗਿਆ ਆਪਣਾ ਵਧੀਆ ਹੋਇਆ ਤਾਂ ਸਾਰੇ ਖੁਸ਼ ਹੋਏ ਤੇ ਠੀਕ ਸੀ ਪਰ ਅਸੀਂ ਤਾਂ ਦੋਸਤੋ ਥੋੜਾ ਜਿਹਾ ਸਾਡੇ ਤਾਂ ਘਰਾਂ ਵਿੱਚ ਰਿਸ਼ਤੇਦਾਰਾਂ ਵਿੱਚ ਅਫਸੋਸ ਦੀ ਗੱਲ ਵੀ ਸੀਗੀ ਤੇ ਪਰ ਅਸੀਂ ਉਹਨੂੰ ਵੀ ਭੁਲਾ ਕੇ ਨਾਲ ਨਾ ਤੁਹਾਨੂੰ
खुश करने की कोशिश की अज जी पता नहीं थानू लगन दिता असी तो कई गल् हों जड़ियाँ असी फिर टैली के उ प्रोग्राम होंगे फिर असं रखते हैं भी असं बहुत घरेलू गल् कदम भी नहीं शेयर करते टैली के उ अपने फैम असं टैली रखते भी इंटरनेशनल लैवल का है तो उदा दल रहन तो पर थोड़ा सब का शुक्रिया भी जिन्होंने तुम कॉल कीतियाँ और तुम तो खुश होए असं भी खुश होए पर जिन्होंने नवी कॉल कीतियाँ वह भी खुश होणगे बई प्रोग्राम के हाँ तो अपन बहुत पुरानी पुरानी गाने अज सुनने मिले वक्रिया वक्रिया रुत्तों के प्यारा लाल साहब उन्होंने गाते और कई गल् कर दतिया उन्होंने तो क्या कविता लेके आया अगर तुम कोई ना कोई बह उन्होंने कोई सोने आदि गल् बात उस हिसाब न क्ड लिया तो साढ़े एक भाजी भोगल हुणी नहीं आते भी लैके आन तो वह भी वधिया उदा गल्लां बातां करते होंगे कोई नहीं उधर रस्सी भेजांगे रस्सी भेजांगे हाँ जी उन्होंने फिर ले आवांगे आप इधर जी हाँ जी बहुत सोहना सारिआं साथ दिता जी और ठंडा तो भी बच के ठंड शुरू हो गई है तो अपना सब ने ख्याल रखना जी क्योंकि तुहानूं पता ही है बई सियाणे भी घरां विच होण तां सेंटर हीट भी आपां थोड़ी बहुत ला लईए तो चंगी रहिंदी आ तो इत्थे असीं तुसीं गल कर लो कर लो असीं सारिआं दा बस थैंक यू करदे आं इधर नैक्सट वीक फिर लैके आयो तुसीं बोलियां घोड़ियां सुहाग तो आपां कोई ना कोई टॉपिक भी रखांगे उहदे उत्ते गल्लबात भी करांगे सियाने भी घर च बैठे उन्होंने भी चंगा लगता सुनने जो असं आई फिर सू घर दस दे प्रोग्राम देखी सोना बोला जो तुम नहीं आते फिर गुड नाइट।